ਪਿਆਰ ਸਤਿਕਾਰ ਦੇ ਨਾਲ ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗੀ ਹੈ ਸਰਦਾਰ ਸੋਹਣ ਸਿੰਘ ਜੀ, ਵੀਰ ਚੱਕਰ ਵਿਜੇਤਾ, ਜੋ ਅੱਜ ਸਾਡੇ ਵਿੱਚ ਨਹੀਂ ਰਹੇ। ਆਪਾਂ ਸਰਦਾਰ ਸੋਹਣ ਸਿੰਘ ਦੀ ਅੰਤਮ ਅਰਦਾਸ ਵਿੱਚ ਸ਼ਾਮਿਲ ਹੋਣ ਵਾਸਤੇ ਇਕੱਤਰ ਹੋਏ ਹਾਂ। ਸੇਵਕ ਪਰਿਵਾਰ ਨੇ ਗੁਰੂ ਘਰ ਦਾ ਆਸਰਾ ਤੱਕਦਿਆਂ ਹੋਇਆਂ ਭਾਈ ਸੋਹਣ ਸਿੰਘ ਦੀ ਨਿਮਿੱਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਵਿੱਤਰ ਬਾਣੀ ਦੇ ਸਹਿਜ ਪਾਠ ਪ੍ਰਕਾਸ਼ ਕਰਵਾਏ। ਸੋ ਅੱਜ ਭੋਗ ਦਾ ਦਿਨ ਹੈ। ਰਲ ਮਿਲ ਕਰਕੇ ਆਪਾਂ ਅਰਦਾਸ ਕਰਨੀ ਹੈ ਕਿ ਇਹ ਦਾਤਾ ਸਰਦਾਰ ਸੋਹਣ ਸਿੰਘ ਨੂੰ ਜਿੰਨੀ ਕੁ ਸਵਾਸਾਂ ਦੀ ਪੂੰਜੀ ਆਪ ਜੀ ਨੇ ਬਖਸ਼ੀ, ਉਸ ਨੂੰ ਭੋਗਦੇ ਹੋਏ ਸਰਦਾਰ ਸੋਹਣ ਸਿੰਘ ਜੀ ਆਪ ਜੀ ਦੇ ਚਰਨਾਂ ਵਿੱਚ ਆ ਬਰਾਜੇ। ਕਿਰਪਾ ਕਰਿਓ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ ਤੇ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣਾ। ਇਹ ਅਰਦਾਸ ਸੰਗਤ ਸਮੇਤ ਕਰਨੀ ਹੈ। ਗੁਰੂ ਘਰ ਦੀ ਮਰਿਆਦਾ, ਇਹਦਾ ਭਾਵ ਇਹ ਹੈ ਕਿ ਮਾਲਕਾ ਜਿੱਥੇ ਵੀ ਰੱਖੀ ਆਪਣੇ ਚਰਨਾਂ ਵਿੱਚ ਹੀ ਰੱਖੀ। ਗੁਰਮੁਖੋ, ਪਰ ਅੱਜ ਸਮਾਜ ਨੂੰ ਇਹੋ ਜਿਹੇ ਬਹਾਦਰ ਪੁਰਸ਼ਾਂ ਦੀ ਲੋੜ ਹੈ ਜਿਹੜੇ ਸਰਹੱਦਾਂ ਦੇ ਉੱਤੇ ਦੇਸ਼ ਕੌਮ ਦੀ ਰਾਖੀ ਕਰਦੇ ਹੈ। ਔਰ ਇਹਨਾਂ ਦੇਸ਼ ਦੇ ਰਖਵਾਲਿਆਂ ਕਰਕੇ ਹੀ ਆਪਾਂ ਗੁਰਮੁਖੋ ਘਰਾਂ ਵਿੱਚ ਆਰਾਮ ਨਾਲ ਸੁੱਤੇ ਹੁੰਦੇ ਹਾਂ। ਦੇਖੋ ਕਿੰਨਾ ਖਰਚਾ ਸਰਕਾਰ ਕਰਦੀ ਹੈ, ਕਿੰਨਾ ਵੱਡਾ ਪ੍ਰਬੰਧ ਹੈ, ਫਿਰ ਵੀ ਕੁਛ ਭੈਠੀਏ ਕੁਛ ਭੈਠ ਕਰਕੇ ਸਾਡਾ ਨੁਕਸਾਨ ਕਰਦੇ। ਕਿਤੇ ਹਮਲੇ ਹੁੰਦੇ ਨੇ, ਕਿਤੇ ਬੰਬ ਬਲਾਸਟ ਹੋ ਰਹੇ ਨੇ, ਤੇ ਜੇ ਰਾਖੀ ਹੁੰਦਿਆਂ ਹੋਇਆਂ ਮਿਲਟਰੀ ਹੁੰਦਿਆਂ ਹੋਇਆਂ ਇੰਨਾ ਨੁਕਸਾਨ ਹੋ ਰਿਹਾ, ਤੇ ਜੇ ਕੋਈ ਰਾਖੀ ਵਾਲਾ ਨਾ ਹੋਵੇ ਫਿਰ ਭਲਾ ਸੋਚੋ ਕੀ ਹਾਲ ਹੋਵੇ ਸਮਾਜ ਦਾ। ਆਪਾਂ ਜਿਹੜੇ ਘਰਾਂ ਵਿੱਚ ਬੈਠੇ ਹਾਂ, ਕੋਈ ਬੱਚਿਆਂ ਨੂੰ ਪੜ੍ਹਾਉਂਦਾ, ਕੋਈ ਜ਼ਮੀਨਾਂ ਬਣਾਉਂਦਾ, ਕੋਈ ਘਰ ਬਾਰ ਬਣਾਉਂਦਾ, ਸੁੱਖ ਲੈਂਦੇ ਹਾਂ ਨਾ, ਆਰਾਮ ਨਾਲ ਘਰਾਂ ਵਿੱਚ ਪਏ ਹੁੰਦੇ ਹਾਂ,
ਇਹ ਸਾਰੇ ਸੁੱਖ ਆਨੰਦ ਸਾਨੂੰ ਦੇਣ ਵਾਸਤੇ ਸਾਡੇ ਵੱਡੇ ਵਡੇਰਿਆਂ ਨੇ ਬਹੁਤ ਕੁਰਬਾਨੀਆਂ ਕੀਤੀਆਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਦੀ ਪਾਵਨ ਗੋਦ ਵਿੱਚ ਆਪਾਂ ਬੈਠੇ ਹਾਂ। ਕਬੀਰ ਜੀ ਮਹਾਰਾਜ ਨੇ ਪਾਵਨ ਬਾਣੀ ਦੇ ਵਿੱਚ ਆਪਾਂ ਨੂੰ ਸਮਝਾਉਣਾ ਕੀਤਾ ਹੈ ਕਿ ਕਿਹੋ ਜੀ ਜ਼ਿੰਦਗੀ ਚਾਹੀਦੀ ਹੈ। ਲਓ ਖਿਆਲ ਕਰਨਾ, ਕਬੀਰ ਭਗਤ ਜੀ ਮਹਾਰਾਜ ਉਹਨਾਂ ਦੇ ਵਿਚਾਰ ਜੇ ਪੜ੍ਹਦੇ ਹੋ, ਸੋਹਣਾ ਸੱਜਾ ਜੀਵਨ ਜਿਉਣ ਦੀ ਜਾਂਚ ਸਿਖਾਈ ਹੈ। ਇੱਕ ਦਿਨ ਤੁਰੇ ਜਾਣ, ਰਸਤੇ ਦੇ ਵਿੱਚ ਗੁਰਮੁਖ ਪਿਆਰਿਓ ਰੋੜਾ ਪਿਆ ਸੀ, ਡਲਾ ਸਮਝਦੇ ਹੋ ਨਾ, ਪਿੰਡਾਂ ਦੇ ਬੈਠੇ ਹੋ, ਕੋਈ ਠੇਡਾ ਮਾਰੇ ਡਲਾ ਉੱਧਰ ਨੂੰ ਚਲਿਆ ਜਾਂਦਾ, ਉੱਧਰੋਂ ਕੋਈ ਆਇਆ ਠੇਡਾ ਮਾਰਿਆ ਡਲਾ ਹੋਰ ਪਾਸੇ ਚਲਿਆ ਗਿਆ, ਤੇ ਇੱਥੇ ਕਬੀਰ ਜੀ ਨੇ ਵੇਖਿਆ ਤੇ ਮਨ ਵਿੱਚ ਖਿਆਲ ਆ ਗਿਆ, ਕਹਿੰਦਾ ਮਨਾ ਐਵੇਂ ਮੇਰੀ ਮੇਰੀ ਕਰਦਾ ਫਿਰਦਾ ਰਹਿੰਦਾ, ਤੂੰ ਆਪਣਾ ਸੁਭਾਅ ਰੋੜੇ ਵਰਗਾ ਬਣਾ ਲੈ। ਕਬੀਰ, ਰੋੜਾ ਹੋਏ ਰਹੋ ਬਾਟ ਕਾ ਤਜ ਮਨ ਕਾ ਅਭਿਮਾਨ। ਕਹਿੰਦੇ ਮਨ ਦਾ ਹੰਕਾਰ ਛੱਡ ਦੇ, ਇਹ ਜਿਵੇਂ ਰਸਤੇ ਦਾ ਰੋੜਾ ਹੈ ਇਸ ਤਰ੍ਹਾਂ ਆਪਣਾ ਸੁਭਾਅ ਬਣਾ ਲੈ। ਕੋਈ ਵੀ ਆਉਂਦਾ ਠੇਡਾ ਮਾਰ ਕੇ ਚਲਿਆ ਜਾਂਦਾ ਹੈ, ਇਹ ਕਿਸੇ ਨੂੰ ਕੁਛ ਹੀ ਨਹੀਂ ਕਹਿੰਦਾ, ਇੱਦਾਂ ਦਾ ਹੀ ਸੁਭਾਅ ਚਾਹੀਦਾ। ਫਿਰ ਮਨ ਵਿੱਚ ਖਿਆਲ ਆਇਆ, ਕਬੀਰ ਰੋੜਾ ਹੋਏ ਰਹੋ ਬਾਟ ਕਾ ਤਜ ਮਨ ਕਾ ਅਭਿਮਾਨ, ਐਸਾ ਕੋਈ ਦਾਸ ਹੋਏ ਤਾਹੇ ਮਿਲੈ ਭਗਵਾਨ। ਕਹਿੰਦੇ ਜੇ ਪਰਮਾਤਮਾ ਨੂੰ ਪਾਉਣਾ ਚਾਹੁੰਦਾ, ਭਗਵਾਨ ਦਾ ਰੂਪ ਹੋਣਾ, ਜਾਂ ਇਹ ਕਹਿ ਲਓ ਭਗਵਾਨ ਨੂੰ ਪਰਮਾਤਮਾ ਨੂੰ ਮਿਲਣਾ, ਤਾਂ ਆਪਣਾ ਸੁਭਾਅ ਰੋੜੇ ਵਰਗਾ ਬਣਾ ਲੈ। ਕੋਈ ਵੀ ਠੇਡੇ ਮਾਰੀ ਚੱਲੇ, ਕੁਛ ਕਹੀ ਚੱਲੇ, ਆਪ ਕਿਸੇ ਨੂੰ ਕੁਛ ਵੀ ਨਹੀਂ ਕਹਿਣਾ, ਫਿਰ ਰੱਬ ਮਿਲੂਗਾ। ਅਜੇ ਵਿਚਾਰ ਚੱਲਦੀ ਸੀ, ਫਿਰ ਮਨ 'ਚ ਖਿਆਲ ਆਇਆ, ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕੋ ਦੁੱਖ ਦੇ। ਪੰਥੀ ਤੋਂ ਭਾਵ ਹੁੰਦਾ ਰਾਹੀ, ਪੰਧੀ ਰਸਤੇ 'ਤੇ ਚੱਲਣ ਵਾਲੇ। ਕਹਿੰਦੇ ਜੇ ਰੋੜਾ ਬਣ ਗਿਆ, ਆਉਂਦੇ ਜਾਂਦੇ ਰਾਹੀਆਂ ਨੂੰ ਤਕਲੀਫ ਹੀ ਦਿੱਤੀ, ਫਿਰ ਵੀ ਕੋਈ ਫਾਇਦਾ ਨਹੀਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਰੋੜਾ ਇੱਕ ਗੁਣ ਤਾਂ ਹੈਗਾ ਵੀ ਕੋਈ ਠੇਡੇ ਮਾਰੀ ਜਾਵੇ ਉਹਨੂੰ ਕੋਈ ਫਰਕ ਨਹੀਂ, ਪਰ ਇਹ ਵੀ ਹੈ ਕੋਈ ਆਉਂਦੇ ਜਾਂਦੇ ਅੜਕ ਕੇ ਡਿੱਗ ਵੀ ਪੈਂਦੇ ਹੈ। ਕਈ ਵਾਰੀ ਆਪਾਂ ਗੱਡੀਆਂ ਭਜਾਈ ਜਾਂਦੇ ਹੁੰਦੇ ਹਾਂ, ਖਿਆਲ ਕਰਦੇ ਨਹੀਂ, ਰੋੜੇ 'ਤੇ ਚੜ੍ਹ ਜੇ ਟਾਇਰ ਨਾਲ ਬੁੜਕ ਕੇ ਰੋੜਾ ਪੜੇ ਜਾ ਡਿੱਗਦਾ ਹੈ, ਅਤੇ ਕਈ ਵਾਰੀ ਇਹ ਬਹੁਤ ਨੁਕਸਾਨ ਵੀ ਕਰ ਜਾਂਦਾ। ਗੁਰਮੁਖੋ, ਕਹਿੰਦੇ ਜੇ ਆਉਂਦੇ ਜਾਂਦੇ ਰਾਹੀਆਂ ਨੂੰ ਦੁੱਖ ਹੀ ਦੇਣਾ ਹੈ
ਤਾਂ ਫਿਰ ਰੋੜੇ ਬਣਨ ਦਾ ਵੀ ਕੋਈ ਫਾਇਦਾ ਨਹੀਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਬੀਰ, ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕਉ ਦੁੱਖ ਦੇ, ਐਸਾ ਤੇਰਾ ਦਾਸ ਹੈ ਜਿਉਂ ਧਰਨੀ ਮਹਿਕੇ। ਕਹਿੰਦੇ ਪਰਮਾਤਮਾ ਦਾ ਪਿਆਰਾ ਰੱਬ ਦਾ ਦਾਸ ਤਾਂ ਇਹ ਜਿਹਾ ਚਾਹੀਦਾ ਹੈ ਜਿਵੇਂ ਧਰਤੀ ਦੇ ਉੱਤੇ ਖੇਹ ਪਈ ਹੈ, ਭੁੱਬਲ ਰੇਤ ਕਹਿ ਲਓ। ਹੁਣ ਰੇਤੇ ਦੇ ਵਿੱਚੋਂ ਦੀ ਆਪਾਂ ਲੰਘਦੇ ਹਾਂ, ਇਹ ਤਾਂ ਠੀਕ ਹੈ ਵੀ ਅੜਕ ਕੇ ਡਿੱਗਦੇ ਨਹੀਂ ਰੋੜੇ ਵਾਂਗੂ, ਉਹ ਸੱਟ ਨਹੀਂ ਮਾਰਦੀ। ਪਰ ਕਬੀਰ ਜੀ ਦੇ ਮਨ ਦਾ ਖਿਆਲ, ਕਹਿੰਦੇ ਖੇਹ ਵਰਗਾ ਬਣ ਜਾ। ਫਿਰ ਮਨ 'ਚ ਖਿਆਲ ਆਇਆ, ਕਹਿੰਦੇ ਇਹ ਤਾਂ ਗੁਣ ਹੈ ਕਿ ਸੱਟ ਨਹੀਂ ਮਾਰਦੀ, ਕੋਈ ਅੜਕ ਕੇ ਨਹੀਂ ਡਿੱਗਦਾ, ਪਰ ਨਾਲ ਇੱਕ ਔਗਣ ਵੀ ਵੱਡਾ ਹੈ। ਉਹ ਕੀ ਹੈ? ਕਬੀਰ, ਖੇਹ ਹੋਈ ਤਾਂ ਕਿਆ ਭਇਆ, ਜੋ ਉੱਡ ਲੱਗੈ ਅੰਗ। ਕਹਿੰਦੇ ਜੇ ਖੇਹ ਵੀ ਬਣ ਗਿਆ ਤਾਂ ਵੀ ਕੀ ਹੋਣਾ ਹੈ? ਖੇਹ ਵਾਲਾ ਔਗਣ ਨਾ ਆਪਣੇ ਵਿੱਚ ਲਿਆਈ। ਉਹ ਕਿਹੜਾ? ਉਹ ਗੁਰਮੁਖ ਪਿਆਰਿਓ ਉੱਡ ਉੱਡ ਕੇ ਆਉਂਦੇ ਜਾਂਦੇ ਰਾਹੀਆਂ ਦੇ ਅੰਗਾਂ ਨੂੰ ਚਿੰਬੜਦੀ ਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਖੇ ਹੋਈ ਤਾਂ ਕਿਆ ਭਇਆ, ਜੋ ਉੱਡ ਲੱਗੈ ਅੰਗ। ਆਪਣਾ ਵੀ ਕਈ ਵਾਰੀ ਹੁੰਦਾ ਹੈ, ਕਈ ਰਾਹੀਆਂ ਨਾਲ ਹੀ ਉੱਠ ਕੇ ਤੁਰ ਜਾਂਦੇ ਆ ਗੁਰੂ। ਸੰਸਾਰ ਵੀ ਰਾਹੀ ਹੈ, ਮਾਤਾ ਪਿਤਾ ਵੀ ਆਏ, ਦਾਦੇ ਪੜਦਾਦੇ ਆਏ, ਭੈਣ ਭਾਈ ਆਏ, ਆਪਾਂ ਵੀ ਆਏ ਸੰਸਾਰ ਵਿੱਚ। ਕੋਈ ਬਹੁਤਾ ਸਮਾਂ ਲੰਬੀ ਉਮਰ ਭੋਗਦਾ ਰਹਿੰਦਾ ਇਸ ਸੰਸਾਰ ਵਿੱਚ, ਕਈ ਥੋੜ੍ਹਾ ਸਮਾਂ ਉਮਰ ਭੋਗ ਕੇ ਚਲੇ ਜਾਂਦੇ, ਇਹ ਵੀ ਰਾਹੀ ਹੈ। ਅਤੇ ਜੇ ਰਾਹੀਆਂ ਨਾਲ ਹੀ ਮੁਹੱਬਤ ਪਾ ਲਈ, ਪਰਮਾਤਮਾ ਨੂੰ ਭੁੱਲ ਗਿਆ, ਫਿਰ ਵੀ ਕਹਿੰਦੇ ਕੋਈ ਫਾਇਦਾ ਨਹੀਂ ਹੋਣ ਵਾਲਾ। ਆਖੋ ਸਤਨਾਮ ਵਾਹਿਗੁਰੂ। ਕਬੀਰ, ਖੇਹ ਹੋਈ ਤਾਂ ਕਿਆ ਭਇਆ, ਜੋ ਉੱਡ ਲੱਗੈ ਅੰਗ। ਹਰ ਜਨ ਐਸਾ ਚਾਹੀਏ ਜਿਉਂ ਪਾਨੀ ਸਰਬੰਗ। ਖੇਹ ਦੇ ਵਿੱਚ ਔਗਣ ਹੈ, ਉਹ ਰਾਹੀਆਂ ਦੇ ਅੰਗਾਂ ਨੂੰ ਚਿੰਬੜਦੀ ਹੈ, ਮੈਲਾ ਹੋ ਜਾਂਦਾ ਸਰੀਰ। ਆਪਾਂ ਕਹਿੰਦੇ ਹਾਂ ਮਿੱਟੀ ਘੱਟਾ ਲੱਗ ਗਿਆ, ਮੈਲ ਲੱਗ ਗਈ। ਇਸੇ ਤਰ੍ਹਾਂ ਆਪਾਂ ਵੀ ਰਾਹੀ ਹਾਂ, ਜੇ ਇੱਕ ਦੂਜੇ ਸਰੀਰ ਨਾਲ ਹੀ ਜੁੜੇ ਰਹੇ, ਜਿਹੜਾ ਕੰਮ ਸੰਸਾਰ ਵਿੱਚ ਕਰਨ ਆਏ ਹਾਂ ਉਹ ਭੁੱਲ ਗਏ, ਫਿਰ ਵੀ ਕੋਈ ਫਾਇਦਾ ਨਹੀਂ ਹੋਣ ਵਾਲਾ। ਕੰਮ ਕੀ ਹੈ ਆਪਣਾ? ਲਓ ਪਹਿਲਾਂ ਇਹ ਵੀ ਸੁਣ ਲਓ, ਬੰਦਾ ਬਣਾ ਕੇ ਭੇਜਿਆ ਪਰਮਾਤਮਾ ਨੇ ਭਜਨ ਬੰਦਗੀ ਕਰਨ ਵਾਸਤੇ। ਜਿਉਂ ਜਿਉਂ ਬੰਦਗੀ ਕਰੇਗਾ, ਗੁਣ ਗਾਏਗਾ ਮਾਲਕ ਦੇ, ਤੇਰੇ ਵਿੱਚ ਗੁਣ ਪੈਦਾ ਹੋਣਗੇ, ਉਹਨਾਂ ਗੁਣਾਂ ਦੀ ਤੈਨੂੰ ਸਮਝ ਆਏਗੀ, ਉਹਨਾਂ ਗੁਣਾਂ ਦੀ ਸਾਂਝ ਪਾ ਸੰਸਾਰ ਵਿੱਚ, ਵੰਡ ਗੁਣ, ਇਹ ਸੰਸਾਰ ਨੂੰ ਸੋਹਣਾ ਬਣਾ, ਭਲਾ ਕਰ ਕੁਛ ਸੰਸਾਰ ਦਾ, ਫਿਰ ਤਾਂ ਮਿਲ ਜੂ ਰੱਬ ਦੀ ਖੁਸ਼ੀ। ਜੇ ਨਾ ਤਾਂ ਉਹਦੇ ਦਿੱਤੇ ਸਰੀਰ ਨੂੰ ਸਮਝਿਆ ਇਹਨੂੰ ਕਿਵੇਂ ਵਰਤਣਾ ਹੈ, ਸਵਾਸ ਦਿੱਤੇ ਨੇ ਇਹ ਵੀ ਅਜਾਈ ਗਵਾਤੇ, ਅਤੇ ਆਪਣੇ ਸਰੀਰ ਨਾਲ ਆਪਣੇ ਗੁਣਾਂ ਨਾਲ ਕਿਸੇ ਦਾ ਭਲਾ ਨਾ ਕੀਤਾ, ਫਿਰ ਪਰਮਾਤਮਾ ਦੇ ਘਰੋਂ ਵੀ ਖੁਸ਼ੀ ਨਹੀਂ ਮਿਲਣੀ। ਆਖੋ ਸਤਨਾਮ ਵਾਹਿਗੁਰੂ। ਤੇ ਗੁਰਮੁਖ ਪਿਆਰਿਓ, ਭਗਵਾਨ ਦੇ ਦਰਸ਼ਨ ਨਹੀਂ ਹੋਣੇ ਸਾਨੂੰ ਜਿੰਨਾ ਚਿਰ ਉਸ ਵਾਹਿਗੁਰੂ ਨਾਲ ਇੱਕ ਮਿੱਕ ਨਹੀਂ ਹੁੰਦੇ, ਉਹਨਾਂ ਚਿਰ ਫਿਰ ਵਾਰ ਵਾਰ ਮਰਾਂਗੇ ਜੰਮਾਂਗੇ,
ਤੇ ਮਹਾਰਾਜ ਕਹਿੰਦੇ ਨੇ ਬੜੀ ਸਜ਼ਾ ਮਿਲਦੀ ਆ, ਫਿਰ ਦੁੱਖ ਮਿਲਦੇ। ਹੁਣ ਇੱਥੇ ਕਬੀਰ ਸਾਹਿਬ ਕਹਿੰਦੇ ਨੇ ਸਰੀਰਾਂ ਨੂੰ ਛੱਡ, ਇਕੱਲੇ ਮਨੁੱਖੀ ਸਰੀਰਾਂ ਨਾਲ ਨਾ ਚਿੰਬੜਿਆ ਲੈ, ਭੈਣ ਨੂੰ ਮਨਾ ਲਿਆ, ਭਾਈ ਨੂੰ ਮਨਾ ਲਿਆ, ਪੁੱਤ ਨੂੰ ਮਨਾ ਲਿਆ, ਪਿਓ ਨੂੰ ਮਨਾ ਲਿਆ, ਘਰ ਵਾਲੀ ਨੂੰ ਮਨਾ ਲਿਆ, ਘਰ ਵਾਲੇ ਨੂੰ ਮਨਾ ਲਿਆ, ਸੋਚਦੇ ਆ ਨਾ ਵੀ ਆਹ ਨਾ ਰੁੱਸ ਜੇ, ਉਹ ਨਾ ਰੁੱਸ ਜੇ, ਤੇ ਮਹਾਰਾਜ ਕਹਿੰਦੇ ਮਨਾ ਉਸ ਵਾਹਿਗੁਰੂ ਪਰਮਾਤਮਾ ਨੂੰ, ਸੇਵਾ ਸਿਮਰਨ ਨਾਲ ਉਹ ਮੰਨਦਾ, ਖੁਸ਼ ਹੁੰਦਾ ਗੁਰਮੁਖੋ। ਤੇ ਕਬੀਰ ਜੀ ਦਾ ਸ਼ਬਦ ਚੱਲਦਾ, ਉਹ ਕਹਿੰਦੇ ਨੇ ਕਬੀਰ ਖੇ ਹੋਈ ਤਾਂ ਕਿਆ ਭਇਆ, ਜੋ ਉੱਡ ਲਾਗੈ ਅੰਗ, ਹਰ ਜਨ ਐਸਾ ਚਾਹੀਏ ਜਿਉਂ ਪਾਣੀ ਸਰਵੰਗ। ਕਹਿੰਦੇ ਪਰਮਾਤਮਾ ਦਾ ਪਿਆਰਾ ਹਰੀ ਦਾ ਜਨ ਤਾਂ ਇਹੋ ਜਿਹਾ ਚਾਹੀਦਾ ਜਿਵੇਂ ਪਾਣੀ ਆਇਆ। ਖੋ ਸਤਨਾਮ ਵਾਹਿਗੁਰੂ। ਪਾਣੀ ਦਾ ਕੈਸਾ ਗੁਣ ਦੱਸਿਆ ਗੁਰਮੁਖ ਪਿਆਰਿਓ, ਮਿੱਟੀ ਘੱਟੇ ਦੇ ਨਾਲ ਹੱਥ ਪੈਰ ਲਿਬੜੇ ਹੁੰਦੇ ਆ, ਜਦੋਂ ਪਾਣੀ ਨਾਲ ਧੋਨੇ ਆ ਤਾਂ ਮੈਲ ਲੈਂਦੀ ਹੈ, ਹੱਥ ਪੈਰ ਸਾਫ ਹੁੰਦੇ ਆ ਨਾ। ਤੇ ਸਾਡੀ ਜਿਹੜੀ ਜ਼ਿੰਦਗੀ ਹੈ ਇਹਦੇ ਵਿੱਚ ਵੀ ਪਾਣੀ ਦੀ ਬਹੁਤ ਜ਼ਰੂਰਤ ਹੈ ਗੁਰੂ। ਪਾਣੀ ਆ ਜਿਹੜਾ ਗੁਰਬਾਣੀ ਨੇ ਤਾਂ ਫੈਸਲਾ ਦਿੱਤਾ, ਪਹਿਲਾਂ ਪਾਣੀ ਜੀਓ ਹੈ। ਕਹਿੰਦੇ ਸੰਸਾਰ ਵਿੱਚ ਜੀਵਨ ਹੈ ਪਾਣੀ, ਪਾਣੀ ਬਿਨਾਂ ਨਾ ਤਾਂ ਫਸਲਾਂ ਹੁੰਦੀਆਂ, ਨਾ ਬੂਟੇ ਉੱਗਣ, ਅਤੇ ਸਾਡੇ ਸਰੀਰ ਵਿੱਚ ਵੀ 70% ਪਾਣੀ ਹੈ, ਉਨਾ ਹੀ ਪਾਣੀ ਧਰਤੀ ਦੇ ਆਲੇ ਦੁਆਲੇ ਹੈ ਗੁਰਮੁਖੋ। ਇੱਥੇ ਕਬੀਰ ਸਾਹਿਬ ਕਹਿੰਦੇ ਨੇ, ਕਹਿੰਦੇ ਜਿਵੇਂ ਪਾਣੀ ਹੈ ਨਾ ਪਰਮਾਤਮਾ ਨੇ ਬਣਾਇਆ, ਸਾਰੇ ਸਰੀਰ ਦੇ ਅੰਗਾਂ ਨੂੰ ਸਾਫ ਕਰ ਦਿੰਦਾ ਹੈ, ਸ਼ੁੱਧ ਕਰ ਦਿੰਦਾ ਹੈ, ਇਸੇ ਤਰ੍ਹਾਂ ਆਪਣਾ ਸੁਭਾਅ ਬਣਾ ਲੈ, ਜਿੱਥੇ ਵੀ ਜਾਏ ਦੁਨੀਆਂ ਦਾ ਭਲਾ ਹੀ ਕਰਨਾ ਹੈ, ਮੈਲ ਨੂੰ ਦੂਰ ਕਰਨਾ ਹੈ, ਪਿਆਰ ਮੁਹੱਬਤ ਦੁਨੀਆਂ ਵਿੱਚ ਵਧਾਉਣਾ ਹੈ। ਆਖੋ ਸਤਨਾਮ ਵਾਹਿਗੁਰੂ। ਇਹ ਖਿਆਲ ਹੀ ਚੱਲਦਾ ਸੀ, ਫਿਰ ਮਨ 'ਚ ਇੱਕ ਹੋਰ ਖਿਆਲ ਪੈਦਾ ਹੋ ਗਿਆ। ਕਹਿੰਦੇ ਪਾਣੀ ਹੂਆ ਤਾਂ ਕਿਆ ਭਇਆ, ਸੀਰਾ ਤਾਤਾ ਹੋਏ, ਸੀਰੇ ਤੋਂ ਭਾਵ ਹੈ ਠੰਡਾ। ਕਹਿੰਦੇ ਜੇ ਪਾਣੀ ਬਣ ਗਿਆ ਤਾਂ ਵੀ ਗੱਲ ਨਹੀਂ ਬਣਨੀ, ਕਿਉਂਕਿ ਪਾਣੀ ਦਾ ਸੁਭਾਅ ਹੈ ਗਰਮੀ ਹੋਈ ਤੇ ਗਰਮ ਹੋ ਜਾਂਦਾ ਹੈ, ਠੰਡ ਵਿੱਚ ਠੰਡਾ ਹੋ ਜਾਂਦਾ ਹੈ। ਇਸ ਤਰ੍ਹਾਂ ਵੀ ਨਾ ਹੋ ਜਾਈ ਵੀ ਜੇ ਚਾਰ ਸ਼ਬਦ ਕਿਸੇ ਨੇ ਉਸਤਤ ਦੇ ਕਹਿਤੇ ਫਿਰ ਤਾਂ ਸ਼ਾਂਤ ਹੈ, ਜੇ ਕਿਸੇ ਨੇ ਟੋਕਤਾ ਬੁਰੇ ਸ਼ਬਦ ਕਹਿਤੇ ਉਦੋਂ ਅੱਗ ਵਾਂਗੂ ਉਬਾਲਾ ਮਾਰ ਗਿਆ। ਆਖੋ ਸਤਨਾਮ ਵਾਹਿਗੁਰੂ। ਗਰਮੀ ਵਿੱਚ ਪਾਣੀ ਉਬਲਦਾ ਹੈ ਨਾ, ਇਸੇ ਤਰ੍ਹਾਂ ਕਈ ਵਾਰੀ ਸਾਡੇ ਨਾਲ ਵੀ ਹੁੰਦਾ। ਤੁਸੀਂ ਮੰਨ ਲਓ ਚੰਗਾ ਕਰਦੇ ਹੋਵੋ, ਬੜੇ ਕਹਿ ਦਿੰਦੇ ਆ ਨਾ ਵੀ ਖਾਣ ਦੇ ਬਹਾਨੇ ਆ ਜੀ, ਆਪੋ ਧਾਪੀ ਪਈ ਹੋਈ ਹੈ, ਕਹਿੰਦੇ ਆ ਬੜੀ ਦੁਨੀਆ, ਸੇਵਾ ਕਰਨ ਵਾਲਿਆਂ ਨੂੰ ਵੀ, ਧਰਮ ਕਰਨ ਵਾਲਿਆਂ ਨੂੰ ਵੀ, ਗੁਰਬਾਣੀ ਦੀ ਗੱਲ ਕਰਨ ਵਾਲਿਆਂ ਨੂੰ ਵੀ, ਕਿਉਂ ਜਿੱਦਾਂ ਦੀ ਕਿਸੇ ਦੀ ਸੋਚ ਹੈ, ਜਿਹੇ ਜਿਹਾ ਭਾਂਡਾ ਹੈ, ਸਿਆਣੇ ਕਹਿੰਦੇ ਉਹ ਦੀ ਆਵਾਜ਼ ਦੇਣੀ ਹੈ। ਦੁਨੀਆ ਨੇ ਤਾਂ ਗੁਰੂ ਨਾਨਕ ਨੂੰ ਵੀ ਨਹੀਂ ਬਖਸ਼ਿਆ ਗੁਰਮੁਖੋ, ਪਰ ਉਦੋਂ ਫਿਰ ਪਤਾ ਲੱਗਦਾ ਵੀ ਇਹਦੇ ਅੰਦਰ ਬਾਣੀ ਟਿਕੀ ਹੈ ਜਾਂ ਨਹੀਂ। ਇਹ ਗ੍ਰੰਥ ਨੂੰ ਪੜ੍ਹਦਾ ਪੜ੍ਹਦਾ ਗ੍ਰੰਥ ਵਰਗਾ ਬਣਿਆ ਜਾਂ ਨਹੀਂ, ਇਹ ਰੱਬ ਦੀ ਗੱਲ ਤਾਂ ਕਰਦਾ, ਰੱਬ ਵਰਗਾ ਗੁਣ ਹੈਗਾ ਕਿ ਨਹੀਂ, ਕੀ ਹੈ ਰੱਬ ਦਾ ਗੁਣ,
ਸਾਰੀ ਦੁਨੀਆ ਮਾੜਾ ਮਾੜਾ ਕਵੇ ਤੇ ਰੱਬ ਗੁਰਮੁਖੋ ਕਰੋਪ ਵੀ ਨਹੀਂ ਹੁੰਦਾ। ਸਾਰੀ ਦੁਨੀਆ ਉਸਤਤ ਕਰੇ ਉਹ ਹਉਮੈ ਚ ਨਹੀਂ ਆਉਂਦਾ। ਆਖੋ ਸਤਨਾਮ ਵਾਹਿਗੁਰੂ, ਇਹੀ ਗੁਣ ਹੈ ਰੱਬ ਦਾ। ਪਿਆਰਿਓ, ਕਬੀਰ ਸਾਹਿਬ ਕਹਿੰਦੇ ਨੇ ਕਿਤੇ ਪਾਣੀ ਵਰਗਾ ਵੀ ਨਾ ਬਣ ਜੀ, ਠੰਡ ਵਿੱਚ ਠੰਡਾ, ਗਰਮੀ ਵਿੱਚ ਗਰਮ। ਇਸੇ ਤਰ੍ਹਾਂ ਜੇ ਕਿਸੇ ਨੇ ਚਾਰ ਸ਼ਬਦ ਉਸਤਤ ਦੇ ਕਹਿਤੇ ਤਾਂ ਬੜਾ ਖੁਸ਼, ਤੇ ਜੇ ਕਿਸੇ ਨੇ ਟੋਕਤਾ ਫਿਰ ਉਬਾਲਾ ਮਾਰ ਜੇ। ਕਈ ਹੁੰਦੇ ਆ ਨਾ ਅੱਗੇ ਸਾਧੂ ਸੰਤ ਰਿਸ਼ੀ ਮੁਨੀ, ਕੁਛ ਮਹਾਤਮਾ ਇੱਦਾਂ ਦੇ ਹੋਏ ਜਿਹੜੇ ਭਾਣੇ 'ਚ ਰਹਿੰਦੇ ਸੀ, ਕੁਛ ਉਹ ਵੀ ਹੋਏ ਜਿਹੜੇ ਮਾੜੀ ਮਾੜੀ ਗੱਲ ਤੋਂ ਦੂਜਿਆਂ ਨੂੰ ਸਰਾਪ ਦੇ ਦਿੰਦੇ ਸੀ, ਗੁਰਮੁਖ ਬੇੜੇ ਤਬਾਹ ਕਰ ਦਿੰਦੇ ਸੀ। ਇਸ ਤਰ੍ਹਾਂ ਨਹੀਂ ਚਾਹੀਦਾ। ਕਹਿੰਦੇ ਪਾਣੀ ਹੁਆ ਤਾਂ ਕਿਆ ਭਇਆ, ਸੀਰਾ ਤਾਤਾ ਹੋਏ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਕਹਿੰਦੇ ਰੱਬ ਦਾ ਪਿਆਰਾ ਇਹੋ ਜਿਹਾ ਚਾਹੀਦਾ ਜਿਹੇ ਜਿਹਾ ਪਰਮਾਤਮਾ ਆਪ ਹੈ ਗੁਰਮੁਖੋ। ਤੇ ਪਰਮਾਤਮਾ ਪਤਾ ਕਿਹੋ ਜਿਹਾ, ਉਹ ਨਾ ਤਾਂ ਕਿਸੇ ਨੂੰ ਮਿੱਤਰਤਾ ਕਰਕੇ ਸੁੱਖ ਦਿੰਦਾ ਹੈ ਤੇ ਨਾ ਹੀ ਕਿਸੇ ਨੂੰ ਵੈਰ ਕਰਕੇ ਦੁੱਖ ਦਿੰਦਾ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ 10 ਸਰੀਰ ਧਾਰੇ। ਉਹਨਾਂ ਨੂੰ ਪਤਾ ਹੈ ਰੱਬ ਕਿਉਂ ਕਰਕੇ ਮੰਨਦੇ ਆ, ਦਸੇ ਗੁਰੂਆਂ ਦਾ। ਭਾਵੇਂ ਕਿ ਵਿਰੋਧੀ ਤਾਂ ਵਿਰੋਧ ਕਰਦੇ ਰਹੇ ਪਰ ਗੁਰੂਆਂ ਨੇ ਕਿਸੇ ਦਾ ਵਿਰੋਧ ਨਹੀਂ ਕੀਤਾ। ਗੁਰੂ ਨਾ ਕਿਸੇ ਨੂੰ ਮਾਰਿਆ ਗੁਰਮੁਖੋ, ਨਾ ਕਿਸੇ ਨੂੰ ਸਰਾਪ ਦਿੱਤਾ ਹੈ ਤੇ ਨਾ ਹੀ ਕਿਸੇ ਧਰਮ ਦਾ ਵਿਰੋਧ ਕੀਤਾ ਹੈ, ਤਾਂ ਕਰਕੇ ਰੱਬ ਮੰਨਦੇ ਹਾਂ। ਹੁਣ ਕਈ ਵਾਰੀ ਸੋਚਦੇ ਹਾਂ, ਕਈ ਫਿਰ ਕਹਿੰਦੇ ਨੇ ਜੀ ਜੰਗ ਯੁੱਧ ਕਰਨ ਦੀ ਕੀ ਲੋੜ ਪਈ ਸੀ। ਉਹ ਜਿਹੜੇ ਜੰਗ ਯੁੱਧ ਵੀ ਹੋਏ ਉਹਨਾਂ ਨੂੰ ਆਪਾਂ ਕੋਈ ਮੁਕਾਬਲਾ ਨਹੀਂ ਕਹਿ ਸਕਦੇ ਗੁਰਮੁਖ। ਜੇ ਹੁਣ ਘਰੇ ਬੈਠਿਆਂ ਨੂੰ ਕੋਈ ਮਾਰਨੀ ਆ ਜੇ ਫਿਰ ਆਪਾਂ ਕੁਛ ਨਾ ਕੁਛ ਤਾਂ ਕਰਦੇ ਹੀ ਆ ਨਾ, ਬਚਾਅ ਤਾਂ ਆਪਣਾ ਕਰਨਾ ਹੈ। 14 ਜੰਗ ਗੁਰੂ ਗੋਬਿੰਦ ਸਿੰਘ ਨੂੰ ਲੜਨੇ ਪਏ, ਚਾਹੁੰਦੇ ਤਾਂ ਨਹੀਂ ਸੀ, ਲੜਨੇ ਪਏ। ਕਿਉਂ, ਜੇ ਫੌਜ ਆ ਕੇ ਹੁਣ ਘੇਰਾ ਹੀ ਪਾਲੂਗੀ ਫਿਰ ਆਪਣਿਆਂ ਨੂੰ ਮਰਵਾਇਆ ਥੋੜ੍ਹੀ ਜਾਂਦਾ ਗੁਰਮੁਖੋ। 4 ਜੰਗ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੂੰ ਲੜਨੇ ਪਏ। ਇਹਨਾਂ ਸਾਰੇ ਜੰਗਾਂ ਦਾ ਇੱਕ ਮੇਨ ਦੇਖਿਓ ਗੱਲ, ਆਪ ਕਿਸੇ ਤੇ ਚੜ੍ਹਾਈ ਕਰਕੇ ਨਹੀਂ ਗਏ। ਆਖੋ ਸਤਨਾਮ ਵਾਹਿਗੁਰੂ। ਤੇ ਜਿਹੜੇ ਜ਼ਾਲਮ ਜ਼ੁਲਮ ਕਰਦੇ ਸੀ ਉਹਨਾਂ ਨੂੰ ਰੋਕਿਆ ਜ਼ਰੂਰ ਹੈ। ਹੁਣ ਸਰਹੰਦ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ, ਇਹਨੂੰ ਕੋਈ ਯੁੱਧ ਥੋੜ੍ਹੀ ਕਹਿ ਸਕਦੇ ਆ ਜਾਂ ਮੁਕਾਬਲਾ ਥੋੜ੍ਹੀ ਕਹਿ ਸਕਦੇ ਆ, ਤਾਂ ਜ਼ੁਲਮ ਹੋਇਆ, ਜ਼ੁਲਮ ਗੁਰਮੁਖੋ। ਜੇ ਸਾਕਾ ਚਮਕੌਰ ਦੇਖੋ, ਚਮਕੌਰ ਸਾਹਿਬ ਦੀ ਪਾਵਨ ਧਰਤੀ, ਉਹ ਵੀ ਕੋਈ ਯੁੱਧ ਨਹੀਂ ਸੀ, ਉਹ ਵੀ ਇੱਕ ਤਰ੍ਹਾਂ ਦਾ ਜ਼ੁਲਮ ਹੀ ਸੀ। ਕਿਉਂਕਿ 8 ਮਹੀਨਿਆਂ ਦੇ ਭੁੱਖੇ ਤੇ ਆਏ, ਨੀਂਦ ਦੇ ਠੰਡ ਦੇ ਭੁੱਖ ਦੇ ਸਤਾਏ ਹੋਏ, 40 ਸਿੰਘ ਤੇ 40 ਨੂੰ ਮਾਰਨ ਵਾਸਤੇ 10 ਲੱਖ ਸੈਨਾ ਆਈ, ਇਹਨੂੰ ਕੀ ਮੁਕਾਬਲਾ ਕਹੋਗੇ ਗੁਰੂ।
ਇਹ ਵੀ ਇੱਕ ਜ਼ੁਲਮ ਹੋਇਆ। ਅਤੇ ਸੂਰਮਾ ਉਹ ਹੁੰਦਾ ਹੈ ਜਿਹੜਾ ਜਿਉਂਦੇ ਜੀ ਦੁਸ਼ਮਣ ਦਾ ਮੁਕਾਬਲਾ ਕਰੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਰਦੇ ਦਮ ਤੱਕ ਲੜਦਾ ਰਹੇ ਉਹ ਸੂਰਮਾ ਹੈ। ਅਤੇ ਇੱਥੇ ਵੀ ਹੁਣ ਮਹਾਰਾਜ ਕਹਿੰਦੇ ਨੇ ਜਾਕੋ ਹਰ ਰੰਗ ਲਾਗੋ ਇਸ ਯੁੱਗ ਮਹਿ ਸੋ ਕਹੀ ਅਤ ਹੈ ਸੂਰਾ ਆਤਮ ਜਿਣੈ ਸਗਲ ਵਸ ਤਾਕੈ ਜਾਕਾ ਸਤਿਗੁਰ ਪੂਰਾ। ਆਪਾਂ ਤਾਂ ਕਹਿੰਦੇ ਹਾਂ ਜਿਹੜਾ ਜੰਗ ਯੁੱਧ 'ਚ ਲੜਦਾ ਉਹ ਸੂਰਮਾ, ਠੀਕ ਹੈ ਉਹ ਵੀ ਸੂਰਮੇ ਨੇ, ਪਰ ਕਲਯੁੱਗ ਦੇ ਸਮੇਂ 'ਚ ਸਤਿਗੁਰ ਕਹਿੰਦੇ ਜਿਨ੍ਹਾਂ ਨੂੰ ਵਾਹਿਗੁਰੂ ਦੇ ਨਾਮ ਦਾ ਰੰਗ ਲੱਗਿਆ ਉਹ ਵੀ ਵੱਡੇ ਸੂਰਮੇ ਆ। ਆਖੋ ਸਤਨਾਮ ਵਾਹਿਗੁਰੂ। ਹੋਰਾਂ ਦੀ ਤਾਂ ਛੱਡੋ, ਆਪਣੇ 'ਤੇ ਲਾ ਲਓ। ਕਿੰਨੀ ਦੁਨੀਆ ਦੋ ਨੰਬਰ ਦੇ ਧੰਦੇ ਕਰ ਰਹੀ ਹੈ, ਕਤਲੋ ਗਾਲਤ ਠੱਗੀਆਂ ਠੋਰੀਆਂ ਕਿੰਨਾ ਕੁਛ ਹੋਈ ਜਾਂਦਾ। ਐਸੇ ਸਮੇਂ 'ਚ ਸੱਚੀ ਕਿਰਤ ਕਰਨ ਵਾਲਾ ਵੀ ਸੂਰਮਾ ਹੀ ਮੰਨੋ ਗੁਰਮੁਖੋ। ਅੱਜ ਦੇ ਸਮੇਂ ਜਿਹੜਾ ਝੂਠ ਤੋਂ ਬਚ ਜੇ ਉਹ ਵੀ ਸੂਰਮਾ ਹੀ ਮੰਨੋ। ਕਾਮ ਕ੍ਰੋਧ ਲੋਹ ਮੋਹ ਹੰਕਾਰ ਪੰਜ ਨੇ, ਕਦੇ ਕਾਮ ਦਾ ਅਸਰ ਹੋ ਜਾਂਦਾ ਗਲਤੀਆਂ ਕਰ ਬਹਿੰਦੇ ਹਾਂ, ਕਦੇ ਕ੍ਰੋਧ ਦਾ ਅਸਰ ਹੋ ਜਾਂਦਾ ਹੈ, ਕ੍ਰੋਧ ਦੇ ਵੱਸ ਹੋ ਕੇ ਬੜਿਆਂ ਨੇ ਘਰ ਪੱਟੇ ਨੇ ਬਿਨਾਂ ਵਜ੍ਹਾ ਗੁਰਮੁਖੋ। ਕਦੇ ਲੋਭ ਦਾ ਅਸਰ ਹੋ ਜਾਂਦਾ ਦੂਜਿਆਂ ਨੂੰ ਲੁੱਟਣ ਤੁਰ ਪੈਂਦੇ ਹਾਂ, ਕਦੇ ਮੋਹ ਦਾ ਅਸਰ ਹੋ ਜਾਂਦਾ ਮੋਹ ਵਿੱਚ ਫਸ ਕੇ ਅਸੀਂ ਆਪਣਾ ਪਰਾਇਆ ਵੀ ਨਹੀਂ ਵੇਖਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਦੇ ਹੰਕਾਰ ਦਾ ਅਸਰ ਹੋ ਗਿਆ, ਕਿੰਨੀਆਂ ਗਲਤੀਆਂ ਕਰਦੇ ਹਾਂ ਹੋਮੇ ਹੋਮੇ 'ਚ ਵੀ ਮੈਂ ਕਿਉਂ ਮਾੜਾ ਕਹਾਵਾਂ। ਬੜੀ ਵਾਰੀ ਅਸੀਂ ਗਲਤੀਆਂ ਕਰ ਬਹਿੰਦੇ ਹਾਂ, ਪਰ ਜਿਹੜੇ ਬਚੇ ਰਹਿਣ ਨਾਮ ਜਪਣ ਸੇਵਾ ਕਰਨ ਉਹ ਗੁਰਮੁਖੋ ਸੂਰਮੇ ਹੀ ਆਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਹਾਂਪੁਰਸ਼ਾਂ ਦਾ ਮੈਂ ਬਚਨ ਸੁਣਿਆ, ਕਹਿੰਦੇ ਹੁੰਦੇ ਸੱਚੇ ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ ਕਲਯੁਗ ਵਿੱਚ ਉਹੀ ਸੂਰਮੇ। ਸੱਚੇ ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ ਕਲਯੁਗ ਵਿੱਚ ਉਹੀ ਸੂਰਮੇ। ਸੱਚੇ ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ ਕਲਯੁਗ ਵਿੱਚ ਉਹੀ ਸੂਰਮੇ। ਸੱਚੇ ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ ਕਲਯੁਗ ਵਿੱਚ ਉਹੀ ਸੂਰਮੇ। ਸੱਚੇ ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ ਕਲਯੁਗ ਵਿੱਚ ਉਹੀ ਸੂਰਮੇ। ਸੱਚੇ ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ ਕਲਯੁਗ ਵਿੱਚ ਉਹੀ ਸੂਰਮੇ। ਪਿਆਰਿਓ ਕਲਯੁਗ ਵਿੱਚ ਉਹੀ ਸੂਰਮੇ, ਪਿਆਰਿਓ ਕਲਯੁਗ ਵਿੱਚ ਉਹੀ ਸੂਰਮੇ। ਪਿਆਰਿਓ ਕਲਯੁਗ ਵਿੱਚ ਉਹੀ ਸੂਰਮੇ, ਪਿਆਰਿਓ ਕਲਯੁਗ ਵਿੱਚ ਉਹੀ ਸੂਰਮੇ। ਪਿਆਰਿਓ ਕਲਯੁਗ ਵਿੱਚ ਉਹੀ ਸੂਰਮੇ, ਪਿਆਰਿਓ ਕਲਯੁਗ ਵਿੱਚ। ਸੱਚੇ ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ
ਕਲ ਯੁਗ ਵਿੱਚ ਉਹੀ ਸੂਰਮੇ। ਸੱਚੇ ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ, ਕਲ ਯੁਗ ਵਿੱਚ ਉਹੀ ਸੂਰਮੇ। ਸੱਚੇ ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ, ਕਲ ਯੁਗ ਵਿੱਚ ਉਹੀ ਸੂਰਮੇ। ਸੱਚੇ ਨਾਮ ਦਾ ਜਿਨ੍ਹਾਂ ਨੂੰ ਰੰਗ ਲੱਗਿਆ, ਕਲ ਯੁਗ ਵਿੱਚ ਉਹੀ ਸੂਰਮੇ। ਜਾ ਕਉ ਹਰ ਰੰਗ ਲਾਗੋ ਇਸ ਯੁਗ ਮਹਿ, ਸੋ ਕਹੀ ਅਤ ਹੈ ਸੂਰਾ। ਆਤਮ ਜਿਨਾ ਸਗਲ ਵਸ ਤਾਕੈ, ਜਾ ਕਾ ਸਤਿਗੁਰ ਪੂਰਾ। ਕਹਿੰਦੇ ਪਹਿਲੀ ਗੱਲ ਹੈ ਆਪਣੇ ਆਪ ਨੂੰ ਜਿੱਤਣਾ। ਕਾਮ ਕ੍ਰੋਧ ਲੋਹ ਮੋਹ ਹੰਕਾਰ ਮਨ ਦੀਆਂ ਇਸ਼ਾਵਾਂ 'ਤੇ ਕਾਬੂ ਜਿਹੜਾ ਪਾ ਲਏ ਨਾ, ਸਮਝ ਲਓ ਉਹਨੇ ਆਪਣੇ ਆਪ ਨੂੰ ਜਿੱਤਿਆ ਹੈ। ਅਤੇ ਜਿਹਨੇ ਆਪਣਾ ਆਪ ਜਿੱਤ ਲਿਆ, ਫਿਰ ਉਹਨੂੰ ਪਤਾ ਦਰਜਾ ਮਹਾਰਾਜ ਕੀ ਦਿੰਦੇ ਨੇ, ਮਨ ਜੀਤੈ ਜਗ ਜੀਤ। ਫਿਰ ਸਮਝ ਲਓ ਸਾਰੇ ਸੰਸਾਰ ਨੂੰ ਜਿੱਤ ਲਿਆ। ਅਤੇ ਗੁਰਮੁਖ ਪਿਆਰਿਓ, ਇਹ ਜਿੱਤ ਕਿਹਨਾਂ ਨੂੰ ਪ੍ਰਾਪਤ ਹੁੰਦੀ ਹੈ? ਮਹਾਰਾਜ ਕਹਿੰਦੇ ਜਾ ਕਾ ਸਤਿਗੁਰ ਪੂਰਾ। ਜਿਹਨਾਂ ਨੂੰ ਕੋਈ ਪੂਰਾ ਗੁਰੂ ਮਿਲ ਜੇ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਅਧੂਰਿਆਂ ਮਗਰ ਲੱਗ ਕੇ ਗੱਲ ਬਣਨੀ ਨਹੀਂ ਗੁਰਮੁਖ। ਪੂਰਾ ਗੁਰੂ ਮਿਲ ਜੇ ਤਾਂ ਆਪਣੇ ਆਪ ਨੂੰ ਜਿੱਤਿਆ ਜਾਂਦਾ ਹੈ। ਅਸੀਂ ਬਾਹਰਲੀਆਂ ਜਿੱਤਾਂ ਤਾਂ ਬਥੇਰੀਆਂ ਪ੍ਰਾਪਤ ਕਰ ਲੈਂਦੇ ਹਾਂ, ਆਪਣਾ ਆਪ ਨਹੀਂ ਜਿੱਤਿਆ ਜਾਂਦਾ ਗੁਰਮੁਖ। ਅਤੇ ਹੁਣ ਤਾਂ ਖੇਡਾਂ ਵੀ ਇਹੋ ਜਿਹੀਆਂ ਚੱਲ ਪਈਆਂ, ਹੈ ਤਾਂ ਸੀ ਖੇਡ ਪਰ ਉਹਨਾਂ ਨੂੰ ਦੇਸ਼ ਦੀ ਜਿੱਤ ਹਾਰ ਬਣਾ ਕੇ ਬਹਿ ਗਏ ਗੁਰਮੁਖ। ਆ ਦੇਖਿਆ ਨਾ, ਕਦੇ ਕਬੱਡੀ ਟੂਰਨਾਮੈਂਟ ਹੁੰਦੇ ਹੈ, ਕਦੇ ਕ੍ਰਿਕਟ ਦੇ ਟੂਰਨਾਮੈਂਟ ਹੁੰਦੇ ਆ, ਹੈ ਤਾਂ ਸੀ ਖੇਡ ਪਰ ਕਹਿੰਦੇ ਕੀ ਆ, ਭਾਰਤ ਹਾਰ ਗਿਆ ਜੀ, ਪਾਕਿਸਤਾਨ ਹਾਰ ਗਿਆ ਜੀ, ਉਹ ਫਲਾਣਾ ਦੇਸ਼ ਹਾਰ ਗਿਆ। ਇਹਨੂੰ ਦੇਸ਼ ਦੀ ਜਿੱਤ ਹਾਰ ਬਣਾ ਕੇ ਬਹਿ ਗਏ। ਕੁਛ ਖਿਆਲ ਕਰੀਏ ਗੁਰਮੁਖੋ, ਬਾਹਰਲੀਆਂ ਜਿੱਤਾਂ ਬਹੁਤ ਜਿੱਤ ਲਾਂਗੇ ਪਰ ਸੂਰਮੇ ਉਹ ਹੈ ਜਿਨ੍ਹਾਂ ਨੇ ਆਪਣੇ ਆਪ ਨੂੰ ਜਿੱਤਿਆ ਹੋਵੇ। ਅਤੇ ਆਪਣੇ ਆਪ ਨੂੰ ਜਿੱਤਣ ਵਾਸਤੇ ਬਹੁਤ ਕੁਛ ਕਹਿਣਾ ਪੈਂਦਾ ਹੈ, ਬਹੁਤ ਕੁਛ ਸਹਿਣਾ ਪੈਂਦਾ ਹੈ। ਕਰਨੀ ਫਕੀਰੀ ਕਿਆ ਦਿਲਗੀਰੀ, ਬੋਲ ਕਬੋਲ ਵੀ ਸਹਿਣਾ ਔਖਾ ਬੜਾ ਹੈ ਗੁਰਮੁਖੋ। ਪਰ ਇਹ ਸਾਡੇ ਸਤਿਗੁਰੂ ਨੂੰ ਜਦੋਂ ਵੇਖਦੇ ਆ ਨਾ, ਇਹਨਾਂ ਵਿੱਚੋਂ ਸਾਰੇ ਹੀ ਗੁਣ ਪ੍ਰਾਪਤ ਹੁੰਦੇ ਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੋ ਅੱਜ ਦਾ ਇਤਿਹਾਸ ਇੱਥੋਂ ਸ਼ੁਰੂ ਹੋਇਆ ਹੈ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ। ਕਹਿੰਦੇ ਜਿਹੇ ਜਾ ਪਰਮਾਤਮਾ ਆਪ ਹੈ, ਰੱਬ ਦਾ ਪਿਆਰਾ ਹਰੀ ਦਾ ਜਨ ਵੀ ਉਹੇ ਜਿਹੀ ਚਾਹੀਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹੁਣ ਕੀ ਗੁਣ ਨੇ? ਸਭ ਤੋਂ ਪਹਿਲਾਂ ਗੁਣ ਹੈ ਭਾਈ ਭਜਨ ਬੰਦਗੀ ਕਰਨੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਤੋਂ ਆਪਣਾ ਸਿੱਖ ਧਰਮ ਸ਼ੁਰੂ ਹੋਇਆ। ਉਹਨਾਂ ਨੇ ਦੁੱਖ ਹੈ ਸੁੱਖ ਹੈ ਪਰ ਪਰਮਾਤਮਾ ਦੀ ਭਗਤੀ ਨਹੀਂ ਛੱਡੀ। ਇੱਥੋਂ ਤੱਕ ਕਿ ਬਾਬਰ ਨੇ ਜੇਲ੍ਹ ਵਿੱਚ ਬੰਦ ਕਰਤੇ, ਮੇਰੇ ਸਤਿਗੁਰ ਨੇ ਉੱਥੇ ਵੀ ਬਾਣੀ ਗਾਈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਅੰਗਦ ਦੇਵ ਮਹਾਰਾਜ ਵੱਲ ਦੇਖ ਲਓ, ਨਾਲੇ ਤਾਂ ਆਪ ਪੜ੍ਹਾਇਆ ਬੱਚਿਆਂ ਨੂੰ ਵਿੱਦਿਆ ਗੁਰਮੁਖੀ, ਸੰਗਤ ਪੰਗਤ ਦੀ ਮਰਿਆਦਾ ਤੋਰੀ, ਇਹਦੇ ਨਾਲ ਨਾਲ ਗੁਰਮੁਖ ਪਿਆਰਿਓ ਕੁਸ਼ਤੀਆਂ ਵੀ ਕਰਵਾਉਣੀਆਂ, ਗੁਰਦੁਆਰਾ ਮੱਲ ਅਖਾੜਾ ਸਾਹਿਬ ਬਾਣੀ ਵੀ ਲਿਖੀ। ਗੁਰੂ ਅਮਰਦਾਸ ਮਹਾਰਾਜ ਨੇ
ਸਿਆਣੇ ਸਿੱਖਾਂ ਨੂੰ ਵੀ ਪ੍ਰਚਾਰਕ ਬਣਾ ਕੇ ਭੇਜਿਆ, ਭਾਈ ਪ੍ਰਚਾਰ ਕਰੋ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਸਤਿਗੁਰ, ਉਹਨਾਂ ਨੇ ਅੰਮ੍ਰਿਤਸਰ ਸਾਹਿਬ ਦੀ ਨੀਂਹ ਰੱਖੀ, ਸਰੋਵਰ ਵੀ ਬਣਵਾਏ, ਲੰਗਰਾਂ ਦੀ ਮਾਣ ਮਰਿਆਦਾ ਨੂੰ ਕਾਇਮ ਕੀਤਾ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਸਮਾਂ ਆਇਆ, ਸਾਡੇ ਵਾਸਤੇ ਗਿਆਨ ਇਕੱਠਾ ਕਰਕੇ ਦਿੱਤਾ ਗੁਰਮੁਖ, ਬੀੜ ਤਿਆਰ ਕਰਵਾਈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਸੁੱਖ ਵੀ ਨੇ, ਹਰਿਮੰਦਰਾਂ 'ਚ ਰਹਿਣਾ, ਸੰਗਤ ਦੀ ਸੇਵਾ ਕਰਨੀ, ਪਰ ਜਦੋਂ ਆਇਆ ਦੁੱਖ ਦਾ ਸਮਾਂ, ਤੱਤੀ ਤਵੀ 'ਤੇ ਬੈਠੇ ਲਾਹੌਰ, ਆਪ ਜੀ ਨੂੰ ਪਤਾ ਹੈ ਇਤਿਹਾਸ ਦਾ, ਉੱਥੇ ਵੀ ਗੁਰਮੁਖ ਪਿਆਰਿਓ ਕੋਈ ਰੱਬ ਨੂੰ ਉਲਾਂਭਾ ਨਹੀਂ ਦਿੱਤਾ, ਕੋਈ ਕਿਸੇ ਨੂੰ ਕੌੜੇ ਸ਼ਬਦ ਨਹੀਂ ਕਹੇ, ਉੱਥੇ ਤੱਤੀ ਤਵੀ 'ਤੇ ਬਹਿ ਕੇ ਵੀ ਚੌਕੜਾ ਲਾਇਆ ਹੋਇਆ, ਮੁੱਖੋਂ ਪਤਾ ਕੀ ਪੜ੍ਹਿਆ, ਕਹਿੰਦੇ ਗੁਰ ਮੇਰਾ ਸੰਗ ਸਦਾ ਹੈ ਨਾਲੇ। ਹੁਣ ਆਪਾਂ ਤਾਂ ਗੁਰਦੁਆਰਾ ਸਾਹਿਬ ਆ ਕੇ ਕਹਿੰਦੇ ਹਾਂ ਵੀ ਇੱਥੇ ਰੱਬ ਹੈ, ਮੁਸਲਮਾਨ ਮਸੀਤ 'ਚ ਕਹਿਣਗੇ ਸਾਡਾ ਅੱਲਾ ਹੈ, ਹਿੰਦੂ ਮੰਦਰ 'ਚ ਕਹਿਣਗੇ ਸਾਡਾ ਭਗਵਾਨ ਹੈ, ਪਰ ਉਹ ਜਗ੍ਹਾ ਹੈ ਕਿਹੜੀ ਜਿੱਥੇ ਰੱਬ ਹੈ ਨਹੀਂ। ਆਖੋ ਸਤਨਾਮ ਵਾਹਿਗੁਰੂ। ਆਓ, ਧਰਮ ਸਥਾਨਾਂ 'ਤੇ ਜਾਣਾ ਚੰਗੀ ਗੱਲ ਹੈ, ਪਰ ਇੱਥੋਂ ਸਿੱਖਿਆ ਲੈਣੀ ਹੈ ਵੀ ਜਿਵੇਂ ਇੱਥੇ ਕਹਿੰਦੇ ਆ ਨਾ ਹੱਥ ਮੂੰਹ ਧੋ ਕੇ ਆਓ, ਝੂਠ ਨਹੀਂ ਬੋਲਣਾ, ਸੱਚੀ ਗੱਲ ਕਰਨੀ ਹੈ, ਇਸੇ ਤਰ੍ਹਾਂ ਮਨ 'ਚ ਇਹ ਵੀ ਪੱਲੇ ਬੰਨੋ ਵੀ ਗੁਰ ਮੇਰਾ ਸੰਗ ਸਦਾ ਹੈ ਨਾਲੇ। ਝੂਠ ਝੂਠ ਤੋਂ ਤਾਂ ਹਰ ਥਾਂ ਹੀ ਬਚ ਕੇ ਰਹਿਣਾ ਹੈ। ਆਖੋ ਸਤਨਾਮ ਵਾਹਿਗੁਰੂ। ਧੰਨ ਗੁਰੂ ਅਰਜਨ ਦੇਵ ਸਾਹਿਬ ਤੱਤੀ ਤਵੀ 'ਤੇ ਬਹਿ ਕੇ ਵੀ ਕਹਿੰਦੇ ਨੇ ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ, ਹਰ ਕਾ ਨਾਮ ਰਿਧਾ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ, ਤੇਰਾ ਕੀ ਆ ਮਿੱਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਕਹਿੰਦੇ ਮਾਲਕਾ ਤੇਰਾ ਭਾਣ ਹੈ, ਜੇ ਹਰਿਮੰਦਰ ਸਾਹਿਬ ਬੈਠੇ ਸੀ, ਕਥਾ ਕੀਰਤਨ ਚੱਲਦਾ, ਅੰਮ੍ਰਿਤ ਵਰਦਾ ਸੀ, ਉੱਥੇ ਵੀ ਆਨੰਦ, ਅਤੇ ਜੇ ਇੱਥੇ ਤੱਤੀ ਤਵੀ 'ਤੇ ਬੈਠੇ ਹਾਂ, ਇਹ ਵੀ ਤੇਰੇ ਭਾਣੇ ਵਿੱਚ ਆਇਆ ਸਮਾਂ, ਇਹ ਵੀ ਮੈਨੂੰ ਮਿੱਠਾ ਲੱਗਦਾ। ਆਖੋ ਸਤਨਾਮ ਵਾਹਿਗੁਰੂ। ਲਓ ਬੋਲਿਓ ਸਾਰੇ, ਪੜ੍ਹ ਹੀ ਲਈਏ ਆਪਾਂ। ਤੇਰਾ ਕੀਆ ਮਿੱਠਾ ਲਾਗੈ, ਤੇਰਾ ਕੀਆ ਮਿੱਠਾ ਲਾਗੈ, ਨਾਨਕ ਮੰਗੈ, ਨਾਮ ਪਦਾਰਥ ਨਾਨਕ ਮੰਗੈ, ਨਾਮ ਪਦਾਰਥ ਨਾਨਕ ਮੰਗੈ, ਨਾਮ ਪਦਾਰਥ ਨਾਨਕ ਮੰਗੈ, ਨਾਮ ਪਦਾਰਥ ਨਾਨਕ ਮੰਗੈ। ਤੇਰਾ ਕੀਆ ਮਿੱਠਾ ਲਾਗੈ, ਤੇਰਾ ਕੀਆ ਮਿੱਠਾ ਲਾਗੈ, ਤੇਰਾ ਕੀਆ ਮਿੱਠਾ ਲਾਗੈ, ਤੇਰਾ ਕੀਆ ਮਿੱਠਾ ਲਾਗੈ।
ਵਿੱਚ ਵੀ ਮਾਲਕ ਦਾ ਸ਼ੁਕਰਾਨਾ, ਦੁੱਖ ਵਿੱਚ ਵੀ ਭਾਈ ਉਸੇ ਦਾ ਹੀ ਸ਼ੁਕਰਾਨਾ ਕਰਨਾ ਹੈ। ਐਵੇਂ ਨਹੀਂ ਰੱਬ ਦਾ ਰੂਪ ਕਰਕੇ ਮੰਨਦੇ, ਆਖੋ ਸਤਨਾਮ। ਛੇਵੇਂ ਪਾਤਸ਼ਾਹ ਦਾ ਜੀਵਨ ਪੜ੍ਹ ਲਓ, ਸੱਤਵਿਆਂ ਦਾ ਪੜ੍ਹ ਲਓ, ਅੱਠਵੇਂ ਗੁਰੂ ਜੀ ਦਾ ਜੀਵਨ ਪੜ੍ਹ ਲਓ, ਨੌਵੇਂ ਪਾਤਸ਼ਾਹ ਦਾ ਜੀਵਨ ਪੜ੍ਹ ਲਓ। ਔਰੰਗਜ਼ੇਬ ਦੇਖੋ ਚਾਂਦਨੀ ਚੌਂਕ ਵਿੱਚ ਬਿਠਾ ਕੇ ਸ਼ਹੀਦ ਕਰਦਾ, ਉਹ ਤਾਂ ਕਹਿੰਦਾ ਸੀ ਕਤਲ ਕਰੋ ਕਤਲ ਕਹਿੰਦਾ, ਪਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕੋਈ ਔਰੰਗਜ਼ੇਬ ਪ੍ਰਥਾ ਇਹ ਮਾੜਾ ਬਚਨ ਨਹੀਂ ਸੀ ਕਿਹਾ, ਸਗੋਂ ਜੇ ਬਾਣੀ ਉਚਾਰੀ ਤਾਂ ਇਹੀ ਉਚਾਰੀ, ਕਹਿੰਦੇ ਰਾਮ ਗਇਓ ਰਾਵਣ ਗਇਓ ਜਾ ਕਉ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉਂ ਸੰਸਾਰ। ਕਹਿੰਦੇ ਜਿਵੇਂ ਸੰਸਾਰ ਸੁਪਨਾ ਹੈ ਨਾ, ਸੁਪਨਾ ਆਪਾਂ ਵੇਖਦੇ ਹਾਂ ਬੜੇ, ਕਈ ਵਾਰੀ ਭਿਖਾਰੀ ਬਣੀ ਦਾ, ਕਈ ਵਾਰੀ ਰਾਜੇ ਬਣ ਬਹਿੰਦੇ ਹਾਂ, ਐਸੇ ਤਰ੍ਹਾਂ ਹੀ ਸੰਸਾਰ ਹੈ। ਕਹਿੰਦੇ ਚਿੰਤਾ ਤਾਕੀ ਕੀਜੀ ਹੈ ਜੋ ਅਣਹੋਣੀ ਹੋਏ, ਇਹੋ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਕਹਿੰਦੇ ਚਿੰਤਾ ਤਾਂ ਉਹਦੀ ਕਰੀਏ ਜੇ ਅਣਹੋਣੀ ਹੋ ਜੇ, ਇਹ ਤਾਂ ਸੰਸਾਰ ਦਾ ਮਾਰਗ ਹੈ। ਮਾਰਗ ਕੀ ਹੈ? ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕਹਿ ਕਾਲ ਨਾਨਕ ਹਰ ਗੁਣ ਗਾਏ ਲੇ ਛਾੜ ਸਗਲ ਜੰਜਾਲ। ਕਹਿੰਦੇ ਇਹ ਤਾਂ ਚੰਗੇ ਮਾੜੇ ਸਮੇਂ ਦੁੱਖ ਸੁੱਖ ਸਰੀਰਾਂ ਤੇ ਆਉਂਦੇ ਹੀ ਰਹਿੰਦੇ ਨੇ, ਆਪਾਂ ਨੂੰ ਚਾਹੀਦਾ ਪਰਮਾਤਮਾ ਦੇ ਗੁਣ ਗਾਈਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਰੇ ਜੰਜਾਲਾਂ ਨੂੰ ਛੱਡੋ, ਕੋਈ ਬਚਨ ਔਰੰਗਜ਼ੇਬ ਨੂੰ ਮਾੜਾ ਨਹੀਂ ਕਿਹਾ ਗੁਰਮੁਖੋ, ਪਰਮਾਤਮਾ ਦੀ ਭਗਤੀ ਕੀਤੀ, ਰੱਬ ਦੇ ਗੁਣ ਗਾਏ, ਤੇ ਗੁਰਮੁਖ ਪਿਆਰੇ ਹੋ ਤਾਂ ਉਹਨਾਂ ਨੂੰ ਆਪਾਂ ਕਹਿੰਦੇ ਹਾਂ ਵੀ ਉਹ ਰੱਬ ਦਾ ਹੀ ਰੂਪ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਦੇਖ ਲਓ, ਮਹਾਰਾਜ ਦੇ ਉੱਤੇ ਦੁਨੀਆਂ ਵਿੱਚੋਂ ਵੱਡੀ ਵਿਪਤਾ ਆਈ, ਅਨੰਦਪੁਰ ਸਾਹਿਬ ਛੱਡਣਾ ਪਿਆ, ਪਰਿਵਾਰ ਦਾ ਵਿਛੋੜਾ ਪੈ ਗਿਆ, ਅੱਖਾਂ ਸਾਹਮਣੇ ਪੁੱਤਰ ਸ਼ਹੀਦ ਹੁੰਦੇ ਵੇਖੇ, ਤੇ ਸਮਾਂ ਹਾਲਾਤ ਐਸੇ ਬਣੇ ਪਿਆਰਿਓ ਆਪਣੇ ਬੱਚਿਆਂ ਦਾ ਸੰਸਕਾਰ ਵੀ ਨਾ ਕਰ ਸਕੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਜਦੋਂ ਆਏ ਮਾਛੀਵਾੜੇ ਦੇ ਜੰਗਲਾਂ ਵਿੱਚ, ਮਾਛੀਵਾੜਾ ਸਾਹਿਬ ਹੁਣ ਆਪਾਂ ਕਹਿੰਦੇ ਹਾਂ, ਇੱਥੇ ਆ ਕੇ ਗੁਰਮੁਖ ਪਿਆਰਿਓ ਪੈ ਗਏ, ਤੇ ਜਦੋਂ ਪਏ ਨੇ ਟਿੰਡ ਦਾ ਲਾਇਆ ਸਰਾਣਾ, ਉੱਥੇ ਫਿਰ ਖਿਆਲ ਪਤਾ ਕੈਸੇ ਚੱਲੇ, ਖਿਆਲ ਪਾਤਸ਼ਾਹੀ ਦੱਸੂ। ਕਹਿੰਦੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਉੱਡਣ ਨਾਗ ਨਿਵਾਸਾਂ ਦੇ ਰਹਿਣਾ। ਕੋਈ ਕਿਸੇ ਨੂੰ ਸਰਾਪ ਨਹੀਂ ਦਿੱਤਾ, ਕੋਈ ਬੁਰੇ ਸ਼ਬਦ ਨਹੀਂ ਆਖੇ, ਸਗੋਂ ਇਹੀ ਕਹਿੰਦੇ ਨੇ, ਕਹਿੰਦੇ ਹੇ ਪਰਮਾਤਮਾ ਤੇਰੀ ਯਾਦ ਤੋਂ ਬਿਨਾਂ ਚੰਗੇ ਪਹਿਨੇ ਵਸਤਰ ਉੱਤੇ ਲਈਆਂ ਰਜਾਈਆਂ ਮੈਨੂੰ ਇਹ ਵੀ ਦੁਖੀ ਦੇ ਰਹੀਆਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਜਿਹੜਾ ਸ਼ਬਦ ਹੈ ਨਾ, ਅਸਲ ਵਿੱਚ ਮੈਂ ਮਹਾਂਪੁਰਖਾਂ ਤੋਂ ਸੁਣਿਆ ਹੈ, ਕਹਿੰਦੇ ਜਿਹੜੇ ਸਿੰਘ ਸ਼ਹੀਦ ਹੋ ਗਏ ਸੀ ਨਾ, ਉਹਨਾਂ ਦੀਆਂ ਰੂਹਾਂ ਆਈਆਂ ਗੁਰੂ ਗੋਬਿੰਦ ਸਿੰਘ ਸਾਹਿਬ ਕੋਲ ਕਿ ਮਹਾਰਾਜ ਜੋ ਡਿਊਟੀ ਤੁਸੀਂ ਲਾਈ ਸੀ ਅਸੀਂ ਨਿਭਾਈ, ਅਸੀਂ ਹੁਣ ਸੱਚਖੰਡ ਚੱਲੇ ਹਾਂ। ਉਹਨਾਂ ਜਾਂਦੀਆਂ ਹੋਈਆਂ ਰੂਹਾਂ ਨੂੰ ਕਿਹਾ ਸੀ, ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ
ਕਹਿਣਾ। ਹੁਣ ਜੇ ਸੁਨੇਹਾ ਲਾਈ ਦਾ ਫਿਰ ਹੀ ਕਹਿੰਦੇ ਆ ਨਾ ਵੀ ਆਹ ਗੱਲ ਮੇਰੇ ਵੱਲੋਂ ਵੀ ਕਹੀ ਜਾ ਕੇ, ਤੇ ਕਹਿਣਾ ਕੀ ਹੈ ਕਿ ਹੇ ਪਰਮਾਤਮਾ ਤੇਰੀ ਯਾਦ ਪੱਲੇ ਹੈ ਮੈਂ ਹੁਣ ਵੀ ਆਨੰਦ ਚ। ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਉੱਡਣ ਨਾਗ ਨਿਵਾਸਾਂ ਦੇ ਰਹਿਣਾ। ਕਹਿੰਦੇ ਐ ਲੱਗਦਾ ਤੇਰੇ ਨਾਮ ਤੋਂ ਬਿਨਾਂ ਚੰਗੀਆਂ ਲਈਆਂ ਰਜਾਈਆਂ ਸੁੰਦਰ ਪਾਏ ਕੱਪੜੇ ਜਿਵੇਂ ਨਾਗ ਡੰਗ ਮਾਰਦੇ ਹੋਣ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ। ਚੰਗੇ ਖਾਧੇ ਹੋਏ ਭੋਜਨ ਪਦਾਰਥ ਪੀਤੇ ਹੋਏ ਪਿਆਲੇ ਉਹ ਵੀ ਸੁੱਖ ਨਹੀਂ ਦਿੰਦੇ ਵਾਹਿਗੁਰੂ ਦੇ ਨਾਮ ਤੋਂ ਬਿਨਾਂ। ਐਂ ਲੱਗਦੇ ਹੈ ਜਿਵੇਂ ਕਸਾਈ ਦਾ ਬਿੰਗ ਸਹਿਣਾ ਪੈ ਜੇ। ਕਸਾਈ ਦਾ ਬਿੰਗ ਪਤਾ ਕੀ ਹੁੰਦਾ? ਜਦੋਂ ਕਸਾਈ ਸੂਰ ਨੂੰ ਮਾਰਦੇ ਹੈ ਨਾ, ਕਹਿੰਦੇ ਚਰਬੀ ਜ਼ਿਆਦਾ ਹੁੰਦੀ ਹੈ, ਵਰਸ਼ਾ ਮਾਰੋ ਤਲਵਾਰ ਮਾਰੋ ਨਹੀਂ ਮਰਦਾ, ਜੁੜ ਜਾਂਦੀ ਹੈ ਚਰਬੀ। ਵੱਡਾ ਸਾਰਾ ਸੂਆ ਲੈ ਕੇ ਪੁੱਠਾ ਕਰਕੇ ਸੂਰ ਨੂੰ ਨਾ ਉਹਦੇ ਦਿਲ 'ਚ ਮਾਰਦੇ ਹੈ, ਉਹਨੂੰ ਕਹਿੰਦੇ ਆ ਕਸਾਈ ਦਾ ਬਿੰਗ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹੇ ਪਰਮਾਤਮਾ ਤੇਰੇ ਨਾਮ ਤੋਂ ਬਿਨਾਂ, ਤੇਰੀ ਕਿਰਪਾ ਤੇਰੇ ਭਜਨ ਬੰਦਗੀ ਤੋਂ ਬਿਨਾਂ ਚੰਗੇ ਖਾਧੇ ਹੋਏ ਭੋਜਨ ਪਦਾਰਥ ਵੀ ਐਂ ਲੱਗਦੇ ਆ ਜਿਵੇਂ ਕਸਾਈ ਦਾ ਬਿੰਗ ਸਹਿਣਾ ਪੈ ਜੇ। ਹੁਣ ਆਪਣੇ ਵੱਲ ਨਿਗਾਹ ਮਾਰ ਲਓ, ਖਾਣ ਪੀਣ ਤਾਂ ਬਥੇਰਾ ਹੈ ਪਰ ਅੰਮ੍ਰਿਤ ਤਾਂ ਕਿਸੇ ਦਾ ਹੀ ਬਣਦਾ ਹੈ, ਇਹ ਤੇਜ਼ਾਬ ਬਣਦਾ, ਜ਼ਹਿਰ ਹੀ ਬਣ ਰਹੀ ਹੈ ਗੁਰੂ, ਕਿਉਂਕਿ ਬੇਲੋੜਾ ਗਲਤ ਤਰੀਕੇ ਨਾਲ ਖਾਵਾਂਗੇ ਉਹਨੇ ਦੁਖੀ ਦੇਣਾ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਖਿਆਲ ਪਾਤਸ਼ਾਹੀ ਦਾ ਸੁਣੋ, ਕਹਿੰਦੇ ਜਾਰੜੇ ਦਾ ਸਾਨੂੰ ਸੱਥਰ ਚੰਗਾ ਭੱਠ ਖੇੜਿਆਂ ਦਾ ਰਹਿਣਾ। ਅਕਾਲ ਪੁਰਖ ਵਾਹਿਗੁਰੂ ਨੂੰ ਇੱਥੇ ਯਾਰ ਕਹਿ ਕੇ ਪੁਕਾਰਿਆ, ਕਿਉਂਕਿ ਜਿਹੜਾ ਯਾਰ ਮਿੱਤਰ ਹੁੰਦਾ ਹੈ ਨਾ, ਇਹ ਇੱਕ ਐਸਾ ਰਿਸ਼ਤਾ ਹੈ ਜਿਹੜੀ ਗੱਲ ਬੰਦਾ ਨਾ ਮਾਂ ਕੋਲੇ ਨਾ ਪਿਓ ਕੋਲੇ ਨਾ ਭੈਣ ਭਾਈ ਕੋਲੇ ਕਰ ਸਕੇ, ਉਹ ਮਿੱਤਰਾਂ ਦੋਸਤਾਂ ਕੋਲੇ ਜ਼ਰੂਰ ਕਰਦਾ, ਨੇੜੇ ਦਾ ਰਿਸ਼ਤਾ। ਇੱਥੇ ਵੀ ਪਰਮਾਤਮਾ ਨੂੰ ਯਾਰ ਕਹਿ ਕੇ ਪੁਕਾਰਿਆ, ਕਹਿੰਦੇ ਹੇ ਪਰਮਾਤਮਾ ਤੇਰੀ ਯਾਦ ਪੱਲੇ ਹੈ, ਤੇਰਾ ਨਾਮ ਪੱਲੇ ਹੈ। ਇੱਥੇ ਹੁਣ ਭੁੰਜੇ ਪਏ ਆ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੁੰਜੇ ਪੈਣਾ ਵੀ ਚੰਗਾ ਲੱਗਦਾ, ਤੇ ਜੇ ਤੇਰੀ ਯਾਦ ਭੁੱਲ ਗਈ ਫੇਰ ਕੀ ਹੋਊਗਾ, ਭੱਠ ਖੇੜਿਆਂ ਦਾ ਰਹਿਣਾ। ਘੁੱਗ ਵਸਦੇ ਨਗਰ ਖੇੜੇ ਵੀ ਇੱਦਾਂ ਲੱਗਦੇ ਹੈ ਜਿਵੇਂ ਬਲਦੇ ਹੋਏ ਭੱਠੇ 'ਚ ਪੈਣਾ ਪੈ ਜੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੋਂ ਭਾਵ ਕੀ ਹੈ ਭਾਈ, ਜੇ ਸੁਖੀ ਰਹਿਣਾ ਤਾਂ ਪਰਮਾਤਮਾ ਦੇ ਭਾਣੇ 'ਚ ਰਹਿਣ ਦੀ ਆਦਤ ਪਾਈਏ, ਸਵੇਰੇ ਸ਼ਾਮ ਮਾਲਕ ਦਾ ਭਜਨ ਕਰਨ ਦੀ ਆਦਤ ਪਾਈਏ, ਇਹ ਗੁਰੂਆਂ ਦਾ ਹੁਕਮ ਹੈ। ਜਿਹੜੇ ਆਪਣੇ ਗੁਰੂ ਦਾ ਹੁਕਮ ਮੰਨਦੇ ਨੇ ਮਾਲਕ ਉਹਨਾਂ ਦਾ ਬੇੜਾ ਬੰਨੇ ਲਾਈ ਦਿੰਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹਦੀ ਮਿਸਾਲ ਦੇਖ ਲਓ, ਗੁਰੂ ਨਾਨਕ ਸਾਹਿਬ ਦਾ ਹਰ ਹੁਕਮ ਮੰਨਿਆ ਭਾਈ ਲਹਿਣਾ ਜੀ ਨੇ, ਗੁਰੂ ਉਹ ਫਿਰ ਬਣ ਗਏ ਗੁਰੂ ਅੰਗਦ ਦੇਵ ਮਹਾਰਾਜ। ਅਤੇ ਜਿਹੜਾ ਸਤਿਕਾਰ ਗੁਰੂ ਅੰਗਦ ਦੇਵ ਸਾਹਿਬ ਦਾ ਹੋਇਆ ਹੈ, ਉਹ ਭਾਵੇਂ ਬਾਬੇ ਨਾਨਕ ਦਾ ਪਰਿਵਾਰ ਹੀ ਕਿਉਂ ਨਹੀਂ ਸੀ, ਫਿਰ ਬਾਕੀਆਂ ਦਾ ਨਹੀਂ ਕਿਸੇ ਦਾ ਹੋ ਸਕਿਆ। ਕਿੱਥੋਂ ਤੱਕ ਅਵਸਥਾ ਪੁੱਜ ਗਈ, ਜਿਹੜੇ ਬਚਨ ਮੰਨਦੇ ਆ ਗੁਰੂਆਂ ਦਾ ਉਹਨਾਂ ਦਾ ਲੱਗਦਾ ਬੇੜਾ ਪਾਰ। ਅਤੇ ਆਪਾਂ ਨੂੰ ਵੀ ਹੁਕਮ ਹੈ ਭਾਈ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ, ਸਭ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਜਪਣਾ, ਫਿਰ ਲੋੜ ਅਨੁਸਾਰ ਜਲ ਪਾਣੀ ਛਕ ਲਓ,
ਦਿਨੇ ਆਪਣਾ ਕੰਮ ਧੰਦਾ ਕਰੋ, ਰਾਤ ਨੂੰ ਫਿਰ ਸੌਣ ਤੋਂ ਪਹਿਲਾਂ ਪਰਮਾਤਮਾ ਦਾ ਭਜਨ ਕਰੋ, ਕੋਈ ਰਹਿਰਾ ਸਾਹਿਬ ਪੜ੍ਹੇ, ਕੀਰਤਨ ਸੋਹਿਲਾ ਪੜ੍ਹੇ, ਜੇ ਨਹੀਂ ਬਾਣੀ ਪੜ੍ਹ ਸਕਦੇ ਵਾਹਿਗੁਰੂ ਵਾਹਿਗੁਰੂ ਜ਼ਰੂਰ ਕਰਨਾ। ਹਿੰਦੂ ਹੈ ਰਾਮ ਰਾਮ ਕਹਿ, ਮੁਸਲਮਾਨ ਹੈ ਅੱਲਾ ਅੱਲਾ ਕਹਿ, ਜਿਵੇਂ ਵੀ ਜੁੜ ਸਕਦਾ ਜੁੜ, ਪਰਮਾਤਮਾ ਦਾ ਭਜਨ ਜ਼ਰੂਰ ਕਰਨਾ। ਇਹਦੇ ਨਾਲ ਤੇਰਾ ਦਿਮਾਗ ਵੀ ਚੰਗੀ ਸੋਚੂਗਾ, ਜਿਹੜੇ ਕੋਈ ਪਾਪ ਕਰਮ ਨੇ ਉਹ ਵੀ ਖਤਮ ਹੋਣਗੇ ਭਜਨ ਕਰਨ ਦੇ ਨਾਲ, ਇਹ ਸਤਿਗੁਰੂ ਜੀ ਦਾ ਫੈਸਲਾ ਹੈ। ਅਤੇ ਨਾਲ ਨਾਲ ਭਾਈ ਤੇਰਾ ਜੀਵਨ ਵੀ ਸਫਲ ਹੋ ਜਾਊਗਾ। ਇਹ ਨਾ ਹੋਵੇ ਵੀ ਗੰਦੇ ਮੰਦੇ ਗੀਤ ਸੁਣ ਕੇ ਸੁੱਤਾ ਹੈ ਅਤੇ ਸਾਰੇ ਸੁਪਨੇ ਵੀ ਫਿਰ ਗੰਦੇ ਮੰਦੇ ਆਏ, ਉੱਠਦਿਆਂ ਨੂੰ ਵੀ ਫਿਰ ਉਹੋ ਜਿਹਾ ਕੁਛ ਹੀ ਮਿਲਦਾ। ਗੁਰਮੁਖੋ ਕਬੀਰ ਸਾਹਿਬ ਨੇ ਬਚਨ ਲਿਖਿਆ ਹੈ, ਕਹਿੰਦੇ ਰਹਿਣ ਗਵਾਈ ਸੋਏ ਕਹਿ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਜੇ ਦਿਨ ਖਾ ਪੀ ਕੇ ਕੰਮ ਧੰਦਿਆਂ ਕਰਦਿਆਂ ਲੰਘਾਤਾ, ਰਾਤ ਸੌਂ ਕੇ ਲੰਘਾਤੀ, ਪਰਮਾਤਮਾ ਦਾ ਭਜਨ ਕੀਤਾ ਨਾ, ਫਿਰ ਤਾਂ ਐਂ ਸਮਝ ਲਈ ਵੀ ਹੀਰੇ ਵਰਗਾ ਜਨਮ ਸੀ ਤੂੰ ਭਾਈ, ਕੌਡੀਆਂ ਦੇ ਭਾਗ ਵਾਤਾ ਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਸਤਿਗੁਰ ਦਾ ਹੁਕਮ ਹੈ, ਬਾਣੀ ਪੜ੍ਹਦਾ ਆਪਣਾ ਜੀਵਨ ਸੇਵਾ ਵਿੱਚ ਲਾ, ਅਤੇ ਜਿਉਂਦਾ ਜਿਉਂਦਾ ਖੰਡੇ ਬਾਟੇ ਦਾ ਅੰਮ੍ਰਿਤ ਛੱਕ ਕੇ ਗੁਰੂ ਵਾਲਾ ਜ਼ਰੂਰ ਬਣ ਭਾਈ। ਇਹ ਸਤਿਗੁਰੂ ਜੀ ਨੇ ਆਪਣੇ 'ਤੇ ਕਿਰਪਾ ਕੀਤੀ ਹੈ ਅਤੇ ਜਿਹੜੇ ਜਿਹੜੇ ਬਚਨ ਮੰਨਦੇ ਹੈ ਉਹਨਾਂ ਦਾ ਬੇੜਾ ਪਾਰ ਹੋ ਜਾਂਦਾ ਹੈ। ਨਹੀਂ ਤਾਂ ਇੱਥੇ ਬੜੀ ਦੁਨੀਆ ਆਈ ਗੁਰਮੁਖ ਪਿਆਰਿਓ, ਮਾਇਆ ਵੀ ਜੋੜ ਲਈ, ਸ਼ਕਤੀਆਂ ਵੀ ਪ੍ਰਾਪਤ ਕਰ ਲਈਆਂ, ਫੌਜਾਂ ਵੀ ਬੜੀਆਂ ਰੱਖੀਆਂ, ਕਈਆਂ ਨੇ ਤੁਹਾਡੇ ਸਾਹਮਣੇ ਹੈ, ਹੁਣ ਦੁਸਹਿਰਾ ਮੂਹਰੇ ਆ ਰਿਹਾ। ਰਾਵਣ ਕੋਲ ਕਿਸੇ ਚੀਜ਼ ਦਾ ਘਾਟਾ ਸੀਗਾ? ਗੁਰਮੁਖੋ ਘਾਟਾ ਸੀਗਾ ਕੋਈ? ਕੈਰੋ ਪਾਂਡੋ ਹੋਏ, ਕਿੰਨਾ ਵੱਡਾ ਯੁੱਧ ਹੋਇਆ, ਲੱਖਾਂ ਦੁਨੀਆ ਦਾ ਹੋਇਆ ਨੁਕਸਾਨ, ਫਾਇਦਾ ਕੋਈ ਨਾ ਹੋਇਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤਾਂ ਹੀ ਸਤਿਗੁਰ ਜੀ ਨੂੰ ਬਾਣੀ ਵਿੱਚ ਕਹਿਣਾ ਪਿਆ, ਮੇਰੀ ਮੇਰੀ ਕੈਰੋ ਕਰਤੇ ਦੁਰਯੋਧਨ ਸੇ ਭਾਈ, ਬਾਰਹ ਯੋਜਨ ਸਤਰ ਚੱਲੈ ਥਾ, ਦੇਹੀ ਗਿਰਜ ਨਾ ਖਾਈ। ਦੁਰਯੋਧਨ ਕਹਿੰਦੇ ਬੜਾ ਹੰਕਾਰੀ ਸੀ ਉਸ ਸਮੇਂ ਦੇ ਅਵਤਾਰ, ਸ੍ਰੀ ਕ੍ਰਿਸ਼ਨ ਜੀ ਨੇ ਬੜਾ ਸਮਝਾਇਆ ਪਰ ਮੰਨਿਆ ਨਾ। ਨਤੀਜੇ ਆਖਰਕਾਰ ਕੀ ਨਿਕਲੇ? ਗਿਰਜਾ ਨੇ ਵੀ ਦੇਹੀ ਨਾ ਖਾਧੀ। ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਕਾਈ, ਕਹਾਂ ਭਇਓ ਦਰ ਬੰਨਦੇ ਹਾਥੀ, ਖਿਨ ਮਹਿ ਭਈ ਪਰਾਈ। ਕਹਿੰਦੇ ਕਿੱਥੇ ਆ ਰਾਵਣ ਦੇ ਹਾਥੀ, ਕਿੱਥੇ ਆ ਸਿਉਨੇ ਦੀ ਲੰਕਾ, ਸਭ ਕੁਛ ਬਰਬਾਦ ਹੋ ਗਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਜਿਹੜੇ ਜਿਹੜੇ ਜੁੜ ਗਏ ਪਰਮਾਤਮਾ ਦੇ ਭਜਨ ਨਾਲ ਗੁਰਮੁਖੋ, ਉਹਨਾਂ ਦਾ ਅੱਜ ਸਤਿਕਾਰ ਹੈ। ਦੁਰਭਾਸਾ ਸਿਉ ਕਰਤ ਠਗੌਰੀ, ਜਦਵ ਇਹ ਫਲ ਪਾਏ, ਕਿਰਪਾ ਕਰੀ ਜਨ ਆਪਣੇ ਉੱਪਰ, ਨਾਮ ਦਿਓ ਹਰ ਗੁਣ ਗਾਏ। ਨਾਮਦੇਵ ਨੂੰ ਪਰਮਾਤਮਾ ਦਾ ਭਜਨ ਪ੍ਰਾਪਤ ਹੋਇਆ, ਸੇਵਾ 'ਚ ਲਾਗੇ। ਅੱਜ ਕਿਹੜੀ ਦੁਨੀਆ ਜਿਹੜੀ ਨਾਮਦੇਵ ਨੂੰ ਨਹੀਂ ਜਾਣਦੀ? ਗੁਰਮੁਖੋ ਗੁਰੂਆਂ ਦੇ ਬਰਾਬਰ ਉਹਨਾਂ ਨੂੰ ਭਗਵਾਨ ਕਰਕੇ ਪੂਜਿਆ ਗਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਇੱਥੋਂ ਨਤੀਜਾ ਸਾਹਮਣੇ ਪਤਾ ਕੀ ਆਇਆ? ਇਸ ਯੁੱਗ ਮੈਂ ਸੋਭਾ ਨਾਮ ਕੀ, ਯੁੱਗ ਮੈਂ ਸੋਭਾ ਨਾਮ ਕੀ, ਸੋਭਾ ਨਾਮ ਕੀ, ਇਸ ਯੁੱਗ ਮੈਂ ਸੋਭਾ ਨਾਮ ਕੀ, ਮੈਂ ਸੋਭਾ ਨਾਮ ਕੀ, ਇਸ ਯੁੱਗ ਮੈਂ ਸੋਭਾ ਨਾਮ ਕੀ।
इस युग में शोभा नाम की, युग में शोभा नाम की, युग में शोभा नाम की, इस युग में शोभा नाम की, युग में शोभा नाम की, इस युग में शोभा नाम की, दिन नावे शोभना होए, इस युग में शोभा नाम की, युग में शोभा नाम की, दिन नावे शोभना होए, इस युग में शोभा नाम की, इस युग में शोभा नाम की, दिन नावे शोभना होए, इस युग में शोभा नाम की, इस युग में शोभा नाम की। कहंदे बिना नाम तो किसे दी शोभा नहीं हुंदी, इस संसार विच शोभा भाई नाम जपण वालियां दी है। इस करके पहली गल परमात्मा दा नाम जपना, जे किरत सच्ची है नाम भी जपदा है तेरे ते बख्शिश होगी, नाल नाल संसार दा भला भी करना है। ये भी सतगुरु जी फैसला देंदे ने, विच दुनिया सेव कमाई है तां दरग है बैसन पाई है। हर बंदे नूं हुंदा मेरा नाम रह जे, मेरा भी इत्थे संसार च कोई थां रह जे, पूजा हो जे, पर ये कहिंदे भाई सेवा ते सिमरन दो ही चीजां ने, जेड़े जेड़े करनगे उन्हां दा थां भी हुंदा है, उन्हां दा नाम भी हुंदा है। जो भी किता मिलिया इमानदारी नाल करो, दुनिया दे भले दी सोच रखो, जिस भी खेतर विचों थोड़ा सत्कार होना ही होना, आखो सतनाम श्री वाहिगुरु। सो लो जेड़ी बेनती हुण इतिहास विचों करनी है, अज आपां बहुत ही सत्कार योग वीर चक्र विजेता स्वर्गीय सोहण सिंह दी अंतम अरदास विच शामिल होण आए, जिन्हां ने फौज दे विच मिलटरी दे विच रह के अपनी सेवा निभाई, नगर का नाम उच्चा किया गुरमुख। वैसे जेडे ये लिखे है ना वीर चक्कर विजेता, ये सत्कार योग सन्मान चिन्ह ने गुरमुख। हरेक देश का आपो अपना कोई ना कोई नाम है, पर जे गल अपने भारत की करिए, सब तो उत्ते दर्जा भारत रतन का गुरमुख। भारत की फौज के मुताबिक जे सब तो वड्डा सन्मान किसी नूं दिता जांदा है, वह है परमवीर चक्कर गुरमुख। परमवीर चक्कर का खिताब दिता जांदा है। वैसे इतिहास विच लिखिया कहिंदे 26 जनवरी 1950 नूं राष्ट्रपति ने यह ऐलान किया, 1947 तो ला के जिन्हां जिन्हां ने देश कौम की राखी खातर अगे वध के लड़ाइयां कीतियां, बिना किसी लोभ लालच तो दुनिया के भले लई लड़े, उन्हां नूं गुरमुख प्यारिओ ये इनाम दिते जांदे सी, सत्कार योग परमवीर चक्कर है। दूजे नंबर ते आउंदा है महावीर चक्कर गुरमुख। तीजे नंबर ते ये वीर चक्कर है जेड़े फौज दे विच रहिंदे होए बड़ी बहादुरी नाल लड़दे है, बड़ी बहादुरी नाल जेड़े लड़दे ने, उन्हां नूं गुरमुखो जिउंदिआं नूं वीर चक्कर दा एक खिताब मिलदा है। परमवीर चक्कर जेड़े शहीदियां पा जांदे आ उन्हां नूं प्राप्त हुंदे ने। सो ये जेड़े सरदार सोहण सिंह जी जिन्हां दी अज आपां अरदास विच शामिल होण आए हाँ,
ਇਹਨਾਂ ਨੇ ਬੜੀ ਬਹਾਦਰੀ ਦੇ ਨਾਲ ਗੁਰਮੁਖ ਪਿਆਰਿਓ ਜੰਗ ਲੜੀ। 1948 ਦੇ ਵਿੱਚ ਜਿਹੜਾ ਯੁੱਧ ਹੋਇਆ ਸੀ ਨਾ, ਉਹਦੇ ਵਿੱਚ ਇਹਨਾਂ ਨੇ ਇਹ ਵੀਰ ਚੱਕਰ ਫਿਰ ਪ੍ਰਾਪਤ ਕੀਤਾ। ਬੜੇ ਮਾਣ ਵਾਲੀ ਖੁਸ਼ੀ ਵਾਲੀ ਗੱਲ ਹੈ। ਮਿਲਟਰੀ ਆਮ ਅੱਜ ਆਪਾਂ ਦੇਖਦੇ ਹਾਂ, ਬੱਚੇ ਸਾਡੇ ਕਹਿੰਦੇ ਨੇ ਵੀ ਪੜ੍ਹ ਜਾਈਏ ਕੋਈ ਨਾ ਕੋਈ ਨੌਕਰੀ ਮਿਲ ਜੇ। ਹੈ ਤਾਂ ਨੌਕਰੀ, ਡਿਊਟੀ ਕਰਨੀ, ਪਰ ਜਿਹੜੇ ਇਹਨੂੰ ਵੀ ਇਮਾਨਦਾਰੀ ਨਾਲ ਕਰਦੇ ਹੈ ਉਹਨਾਂ ਦਾ ਵੀ ਸਤਿਕਾਰ ਹੁੰਦਾ। ਫੌਜ ਦੇ ਵਿੱਚੋਂ ਕਿੰਨੇ ਮਹਾਂਪੁਰਸ਼ ਵੀ ਪੈਦਾ ਹੋਏ ਗੁਰਮੁਖ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ ਫੌਜ ਵਿੱਚ ਹੀ ਹੁੰਦੇ ਸੀ। ਉੱਧਰ ਹਜ਼ੂਰ ਸਾਹਿਬ ਵੱਲ ਨਜ਼ਰ ਜਾਂਦੀ ਹੈ, ਸੰਤ ਬਾਬਾ ਨਿਧਾਨ ਸਿੰਘ ਜੀ ਮਹਾਂਪੁਰਸ਼ ਜਿਹੜੇ ਫੌਜ ਵਿੱਚ ਹੀ ਹੁੰਦੇ ਸੀ, ਆਪਣੀ ਡਿਊਟੀ ਵੀ ਇਮਾਨਦਾਰੀ ਨਾਲ ਕਰਨੀ, ਨਾਲ ਨਾਲ ਪਰਮਾਤਮਾ ਦਾ ਭਜਨ ਕਰਨਾ। ਭਜਨ ਕਰਦਿਆਂ ਕਰਦਿਆਂ ਮਨ ਵਿੱਚ ਖਿਆਲ ਆ ਗਿਆ ਸੰਗਤ ਦੀ ਸੇਵਾ ਕੀਤੀ। ਸੇਵਾ ਕਰਦਿਆਂ ਕਰਦਿਆਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਤੱਖ ਦਰਸ਼ਨ ਹੋਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰਮੁਖ ਪਿਆਰਿਓ, ਮੇਰੇ ਕਹਿਣ ਦਾ ਭਾਵ ਕੋਈ ਵੀ ਕੰਮ ਹੈ, ਇਨਸਾਨੀਅਤ ਨੂੰ ਇਨਸਾਨੀਅਤ ਸਮਝ ਕੇ ਸ਼ੁੱਧ ਨੀਤੀ ਦੇ ਨਾਲ ਕਰੋ ਆਪਣਾ ਕਾਰਜ। ਹਰ ਖੇਤਰ ਵਿੱਚ ਤੁਹਾਡੇ 'ਤੇ ਪਰਮਾਤਮਾ ਨੇ ਕਿਰਪਾ ਜ਼ਰੂਰ ਕਰਨੀ ਹੈ। ਫੌਜ ਦੇ ਵਿੱਚੋਂ ਹੀ ਗੁਰਮੁਖ ਪਿਆਰਿਓ ਬੜੇ ਬੜੇ ਮਹਾਂਪੁਰਸ਼ ਪੈਦਾ ਹੋਏ, ਯੋਧੇ ਪੈਦਾ ਹੋਏ। ਅਤੇ ਆਪਾਂ ਨੂੰ ਵੀ ਸਾਰੇ ਸੰਸਾਰ ਦਾ ਇਤਿਹਾਸ ਪੜ੍ਹ ਲਓ, ਗੁਰਬਾਣੀ ਪੜ੍ਹ ਲਓ, ਇਹੀ ਦੱਸਿਆ ਵੀ ਇੱਛਾ ਤਾਂ ਹਰੇਕ ਨੂੰ ਹੁੰਦੀ ਹੈ, ਮੇਰੇ ਧੀ ਹੋਵੇ ਜਾਂ ਮੇਰੇ ਪੁੱਤ ਹੋਵੇ। ਪਰ ਮਹਾਂਪੁਰਸ਼ਾਂ ਦਾ ਕਹਿਣਾ, ਕਹਿੰਦੇ ਦਾਨੀ ਹੋਵੇ, ਭਗਤ ਹੋਵੇ ਜਾਂ ਸੂਰਮਾ ਹੋਵੇ। ਜੇ ਇਹਨਾਂ ਵਿੱਚੋਂ ਨਾ ਤਾਂ ਦਾਨੀ, ਨਾ ਭਗਤ, ਨਾ ਸੂਰਮਾ ਬਣਿਆ ਤੇਰਾ ਪੁੱਤ, ਫਿਰ ਕਹਿੰਦੇ ਮਾਤਾ ਤੂੰ ਬਾਂਝ ਚੰਗੀ ਸੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਬੀਬੀ ਉਹ ਖਿਆਲ ਕਰਨਾ, ਜੇ ਬੱਚੇ ਮਾੜੇ ਨਿਕਲ ਜਾਣ ਤਾਂ ਉਲਾਂਭਾ ਵੀ ਮਾਈਆਂ ਨੂੰ ਮਿਲਦਾ। ਇਹ ਮੈਂ ਕੋਲੋਂ ਨਹੀਂ ਕਹਿੰਦਾ, ਹਰੇਕ ਸਿਆਣੇ ਪੁਰਸ਼ਾਂ ਨੇ ਧਰਮ ਗ੍ਰੰਥਾਂ ਵਿੱਚ ਵੀ ਇਹੀ ਕੁਛ ਲਿਖਿਆ। ਹੋਰ ਦੁਨਿਆਵੀ ਉਦਾਹਰਣਾਂ ਛੱਡ ਕੇ ਜੇ ਮੈਂ ਗੁਰੂ ਰਾਮਦਾਸ ਜੀ ਦਾ ਇੱਕ ਹਵਾਲਾ ਦਿਆਂ, ਮਹਾਰਾਜ ਕਹਿੰਦੇ ਜਿਨ ਹਰ ਹਿਰਦੈ ਨਾਮ ਨਾ ਵਸਿਓ ਤਿਨ ਮਾਤ ਕੀਜੈ ਹਰ ਵਾਂਝਾ। ਕਹਿੰਦੇ ਜਿਹੜੇ ਇਨਸਾਨਾਂ ਵਿੱਚ, ਇੱਥੇ ਮੁੰਡੇ ਜਾਂ ਕੁੜੀ ਦੀ ਗੱਲ ਨਹੀਂ ਕੀਤੀ, ਇਨਸਾਨੀਅਤ ਦੀ ਗੱਲ ਕੀਤੀ, ਜਿਹਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਚੱਲਦਾ, ਉਹਨਾਂ ਨੂੰ ਜਨਮ ਦੇਣ ਵਾਲੀ ਮਾਂ ਕਹਿੰਦੇ ਬਾਂਝ ਚੰਗੀ ਸੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਜੇ ਬਚਨ ਲਈਏ ਬਾਬਾ ਫਰੀਦ ਜੀ ਮਹਾਂਪੁਰਸ਼ਾਂ ਦਾ, ਉਹ ਕਹਿੰਦੇ ਨੇ ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ, ਤਿੰਨ ਧਨ ਜਣੇਂਦੀ ਮਾਓ ਆਏ ਸਫਲ ਸੇ। ਕਹਿੰਦੇ ਉਹਨਾਂ ਨੂੰ ਜਨਮ ਦੇਣ ਵਾਲੀ ਮਾਂ ਵੀ ਧਨ, ਕਿਹਨਾਂ ਨੂੰ, ਜਿਨ੍ਹਾਂ 'ਤੇ ਪਰਮਾਤਮਾ ਦੀ ਬਖਸ਼ਿਸ਼ ਹੋ ਗਈ, ਮਾਲਕ ਨੇ ਆਪਣੇ ਨੇੜੇ ਲਾ ਲਏ। ਭਾਵ ਧਰਮ ਸੇਵਾ ਸਿਮਰਨ ਵਿੱਚ ਜਿਹੜੇ ਲੱਗਦੇ ਹੈ, ਉਹਨਾਂ ਨੂੰ ਜਨਮ ਦੇਣ ਵਾਲੀ ਮਾਂ ਵੀ ਧੰਨ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੋ ਇਸ ਕਰਕੇ ਮਿਹਨਤ ਕਰਨੀ ਹੈ। ਜੇ ਮਾਈਆਂ ਚਾਹੁੰਦੀਆਂ ਸਾਡੀ ਕੁੱਖੋਂ ਕੋਈ ਧਰਮ ਪੁੱਤ ਪੈਦਾ ਹੋਵੇ, ਚੰਗਾ ਇਨਸਾਨ ਜਨਮੇ, ਤਾਂ ਗੁਰਮੁਖ ਪਿਆਰਿਓ ਫਿਰ ਵੱਧ ਤੋਂ ਵੱਧ ਭਜਨ ਕਰਨਾ,
ਆਪਣੇ ਖਿਆਲ ਜਦੋਂ ਵੀ ਮਾਂ ਦੇ ਪੇਟ ਵਿੱਚ ਬੱਚਾ ਆਉਂਦਾ ਹੈ ਵੱਧ ਤੋਂ ਵੱਧ ਉਦੋਂ ਧਾਰਮਿਕ ਪੁਸਤਕਾਂ ਪੜ੍ਹੋ, ਗੁਰਬਾਣੀ ਪੜ੍ਹੋ, ਨਿੰਦਾ ਚੁਗਲੀ ਅਤੇ ਹੋਰ ਬੁਰਾਈਆਂ ਤੋਂ ਬਚ ਜਾਣਾ, ਕਿਉਂਕਿ ਮਾਂ ਦੇ ਸਰੀਰ ਤੋਂ ਬੱਚੇ ਦਾ ਸਰੀਰ ਬਣਦਾ ਹੈ ਅਤੇ ਜਿਹੇ ਜੇ ਮਾਂ ਦੇ ਖਿਆਲ ਹੁੰਦੇ ਆ ਫਿਰ ਉਹੇ ਜੇ ਬੱਚੇ ਦੇ ਖਿਆਲ ਬਣਦੇ ਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਸਮਾਜ ਹੈ ਜਿਹੜਾ, ਇਹਦੇ ਵਿੱਚ ਮੁੰਡਿਆਂ ਨੂੰ ਤਾਂ ਚੰਗੇ ਸਮਝਿਆ ਜਾਂਦਾ ਸੀ, ਧੀਆਂ ਨੂੰ ਮਾਰਿਆ ਜਾਂਦਾ ਸੀ, ਫਟਕਾਰਿਆ ਜਾਂਦਾ ਸੀ। ਪਰ ਇੱਥੇ ਹੁਣ ਇੱਕ ਬੇਨਤੀ ਕਰਦਿਆਂ ਮੇਰੇ ਸਾਹਮਣੇ ਆ ਗਈ ਗੱਲ, ਬੀਬੀਓ ਹੁਣ ਤੁਹਾਡੇ 'ਤੇ ਕਿਰਪਾ ਮਹਾਰਾਜ ਨੇ ਕੀਤੀ ਆ, ਸਮਾਂ ਬਦਲਿਆ। ਅੱਗੇ ਤਾਂ ਜਿਹਦੇ ਕੋਲ 5-7 ਕਿੱਲੇ ਜ਼ਮੀਨ ਹੁੰਦੀ ਉਹ ਬੜਾ ਖੁਸ਼ ਹੁੰਦਾ ਸੀ ਵੀ ਮੁੰਡਾ ਹੈਗਾ, ਕਿੱਲਿਆਂ ਦੇ ਮੂਜਬ ਮੁੱਲ ਪਾਇਆ ਜਾਂਦਾ ਸੀ, ਫਲਾਣਿਆ ਕਿੰਨੇ ਪੈਸੇ ਲੈਣੇ ਆ, ਤੇਰਾ ਮੁੰਡਾ ਜਵਾਨ ਹੈ, ਬੜੇ ਚੌੜੇ ਹੋ ਭੱਜਦੇ ਸੀ। ਅਤੇ ਹੁਣ ਸਮਾਂ ਇਹ ਜਿਹਾ ਆ ਗਿਆ, ਕੁੜੀਆਂ ਪੜ੍ਹ ਗਈਆਂ, ਮੁੰਡੇ ਪੜ੍ਹਾਈਆਂ ਛੱਡ ਗਏ। ਗੁਰਮੁਖ ਕੁੜੀਆਂ ਪੜ੍ਹ ਗਈਆਂ, ਜਿਹਨੂੰ ਕਿਤੇ 6.5-7 ਬੈਂਡ ਆ ਜਾਣ ਆਈਲੈਟਸ ਵਿੱਚੋਂ ਨਾ, ਉਹਨਾਂ ਨੂੰ ਫਿਰ ਲੋਕ ਮੁੱਲ ਖਰੀਦਣ ਨੂੰ ਤਿਆਰ ਹੁੰਦੇ ਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਵਿੱਦਿਆ ਦੇਖੋ ਕਿੰਨੀ ਚੰਗੀ ਚੀਜ਼ ਹੈ, ਜਿਹਨੇ ਚੰਗੀ ਪੜ੍ਹਾਈ ਕੀਤੀ ਹੋਵੇ ਨਾ, 10-10, 15-20 ਕਿੱਲਿਆਂ ਵਾਲੇ ਵੀ 25-30 ਲੱਖ ਚੱਕੀ ਫਿਰਦੇ ਆ, ਕੁੜੀਆਂ ਦਾ ਮੁੱਲ ਪੈ ਗਿਆ ਵਿੱਦਿਆ ਕਰਕੇ। ਅਤੇ ਤੁਹਾਨੂੰ ਇਹ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਪੜ੍ਹੋ ਭਾਈ, ਵਿੱਦਿਆ ਨਾਲ ਹੀ ਕਦਰ ਹੈ। ਜਿਹੜੇ ਅੱਗੇ 5-5, 7-7 ਕਿੱਲਿਆਂ ਵਾਲੇ ਵੀ ਚੌੜੇ ਹੋ ਕੇ ਆਪਾਂ ਫਿਰਦੇ ਸੀ ਨਾ ਜ਼ਿਮੀਂਦਾਰ ਜੱਟ ਭਰਾ ਵੀ ਇੰਨੇ ਪੈਸੇ ਲਊਂਗਾ, ਹੁਣ ਗੁਰਮੁਖੋ ਵੱਧ ਜ਼ਮੀਨਾਂ ਵਾਲੇ ਵੀ ਆਪ ਪੈਸੇ ਚੱਕੀ ਫਿਰਦੇ ਆ ਵੀ ਕੋਈ ਲੜਕੀ ਪੜ੍ਹੀ ਲਿਖੀ ਮਿਲ ਜੇ 25-30 ਲੱਖ ਲਾ ਦਿਆਂਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕੁੜੀਆਂ ਖਰੀਦਣੀਆਂ ਪੈ ਗਈਆਂ। ਤੇ ਜਿਹੜੇ ਸਤਿਗੁਰ ਦੇ ਬਚਨ ਨੇ, ਸੋ ਕਿਉਂ ਮੰਦਾ ਆਖੀਆ ਜਿੱਤ ਜੰਮ ਹੈ ਰਾਜਾਨ, ਜਿਨ੍ਹਾਂ ਵਿੱਚ ਗੁਣ ਨੇ ਨਾ ਉਹਨਾਂ ਦੀ ਕਦਰ ਪੈਂਦੀ ਹੈ, ਤੇ ਜੇ ਔਗਣ ਨੇ ਫਿਰ ਗੁਰਮੁਖ ਪਿਆਰਿਓ ਸਤਿਕਾਰ ਨਹੀਂ ਹੁੰਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੋ ਇਸ ਕਰਕੇ ਭਾਈ ਸੇਵਾ ਤੇ ਸਿਮਰਨ ਵੱਧ ਚੜ੍ਹ ਕੇ ਕਰਨੇ ਹੈ, ਮਹਾਰਾਜ ਦਾ ਫੈਸਲਾ ਹੈ। ਕੋਈ ਬੀਜ ਲੈ ਧਰਮ ਵਾਲੀ ਕਿਆਰੀ, ਦਰਗਾਹ 'ਚ ਕੰਮ ਆਊਗੀ। ਕੋਈ ਬੀਜ ਲੈ ਧਰਮ ਵਾਲੀ ਕਿਆਰੀ, ਦਰਗਾਹ 'ਚ ਕੰਮ ਆਊਗੀ। ਕੋਈ ਬੀਜ ਲੈ ਧਰਮ ਵਾਲੀ ਕਿਆਰੀ, ਦਰਗਾਹ 'ਚ ਕੰਮ ਆਊਗੀ। ਕੋਈ ਬੀਜ ਲੈ ਧਰਮ ਵਾਲੀ ਕਿਆਰੀ, ਦਰਗਾਹ 'ਚ ਕੰਮ ਆਊਗੀ। ਕੋਈ ਬੀਜ ਲੈ ਧਰਮ ਵਾਲੀ ਕਿਆਰੀ, ਦਰਗਾਹ 'ਚ ਕੰਮ ਆਊਗੀ। ਕੋਈ ਬੀਜ ਲੈ ਧਰਮ ਵਾਲੀ ਕਿਆਰੀ, ਦਰਗਾਹ 'ਚ ਕੰਮ ਆਊਗੀ। ਕੋਈ ਬੀਜ ਲੈ ਉੱਥੇ ਨਾਮ ਨੇ ਸਹਾਇਤਾ ਕਰਨੀ, ਉੱਥੇ ਨਾਮ ਨੇ ਸਹਾਇਤਾ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ। ਉੱਥੇ ਨਾਮ ਨੇ ਸਹਾਇਤਾ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ। ਉੱਥੇ ਨਾਮ ਨੇ ਸਹਾਇਤਾ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ। ਉੱਥੇ ਨਾਮ ਨੇ ਸਹਾਇਤਾ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ। ਉੱਥੇ ਨਾਮ ਨੇ ਸਹਾਇਤਾ ਕਰ
ਕਰਨੀ ਜਿੱਥੇ ਨਾ ਕੋਈ ਮਾਤ ਪਿਤਾ ਉੱਥੇ ਨਾਮ ਦੇ। ਨਾਮ ਵਾਹਿਗੁਰੂ ਦਾ, ਉਹਦੇ ਕਰਕੇ ਗੁਰਮੁਖੋ ਸਾਡੀ ਕਦਰ ਪੈਂਦੀ ਹੈ। ਲਓ ਮਿਲਟਰੀ ਦਾ ਹੀ ਅੱਜ ਜ਼ਿਕਰ ਚੱਲਦਾ ਹੈ, ਹੁਣ ਦਾ ਮੈਂ ਜ਼ਿਕਰ ਕਰਾਂ ਸ਼ਹੀਦ ਹਰਭਜਨ ਸਿੰਘ ਜੀ, ਜਿਹਨੂੰ ਬਾਬਾ ਹਰਭਜਨ ਸਿੰਘ ਕਰਕੇ ਵੀ ਸਤਿਕਾਰ ਦਿੱਤਾ ਜਾਂਦਾ ਹੈ। ਫੌਜ ਦੇ ਵਿੱਚ ਐਸੇ ਮਹਾਨ ਸੂਰਬੀਰ ਹੋਏ ਜਿਨ੍ਹਾਂ ਨੂੰ ਸਾਡੀ ਭਾਰਤੀ ਫੌਜ ਵੱਲੋਂ ਸ਼ਹੀਦ ਹੋਣ ਤੋਂ ਬਾਅਦ ਤਨਖਾਹ ਵੀ ਮਿਲ ਰਹੀ ਹੈ, ਬਕਾਇਦਾ ਛੁੱਟੀ ਵੀ ਮਿਲਦੀ ਹੈ, ਅਤੇ ਉਹਨਾਂ ਦੀ ਅੱਜ ਗੁਰਮੁਖੋ ਮੰਦਿਰ ਬਣਾ ਕੇ ਪੂਜਾ ਵੀ ਕੀਤੀ ਜਾਂਦੀ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸ਼ਹੀਦ ਹਰਭਜਨ ਸਿੰਘ ਜੀ ਦਾ ਜਨਮ 30 ਅਗਸਤ 1946 ਦੇ ਵਿੱਚ ਸਰਧਾਨਾ ਨਗਰ ਜ਼ਿਲ੍ਹਾ ਗੁਜਰਾਂਵਾਲਾ ਪਾਕਿਸਤਾਨ ਵਿੱਚ ਹੋਇਆ ਸੀ। ਗੁਰਮੁਖ ਮਾਤਾ ਪਿਤਾ ਨੇ ਪਾਲਣਾ ਕੀਤੀ ਬੜੇ ਪਿਆਰ ਨਾਲ। ਉਦੋਂ ਬਾਅਦ ਰੌਲਾ ਪੈ ਗਿਆ ਗੁਰਮੁਖੋਂ, 46 ਵਿੱਚ ਜਨਮ ਹੁੰਦਾ ਹੈ ਅਤੇ ਸੰਨ 47 ਦੇ ਵਿੱਚ ਦੇਸ਼ ਦੀ ਵੰਡ ਹੋਈ। ਹੁਣ ਤਾਂ ਦੇਖੋ ਇੱਕ ਭਾਰਤ ਬਣ ਗਿਆ, ਇੱਕ ਪਾਕਿਸਤਾਨ ਬਣ ਗਿਆ। ਉਦੋਂ ਇਹ ਇਲਾਕਾ ਇਕੱਠਾ ਹੀ ਹੁੰਦਾ ਸੀ, ਚੜ੍ਹਦਾ ਲਹਿੰਦਾ ਪੰਜਾਬ ਕਹਿੰਦੇ ਸੀ ਸਿਆਣੇ ਗੁਰਮੁਖ ਬੈਠੇ ਹੋ, ਤੁਹਾਨੂੰ ਤਾਂ ਪਤਾ ਹੀ ਹੈ ਇਹਨਾਂ ਗੱਲਾਂ ਦਾ। ਸੋ ਮਾਤਾ ਪਿਤਾ ਨੇ ਪਾਲਣਾ ਆਪਣੇ ਬੱਚੇ ਦੀ ਕੀਤੀ, ਪਰ ਦੇਸ਼ ਦੀ ਵੰਡ ਵੇਲੇ ਗੁਰਮੁਖ ਪਿਆਰਿਓ ਫਿਰ ਇਹ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਆ ਕੇ ਵੱਸ ਗਿਆ ਪਰਿਵਾਰ। ਪੱਟੀ ਦੇ ਵਿੱਚ DAV ਕਾਲਜ ਦੇ ਵਿੱਚੋਂ ਸ਼ਹੀਦ ਹਰਭਜਨ ਸਿੰਘ ਨੇ 10ਵੀਂ ਪਾਸ ਕੀਤੀ ਗੁਰਮੁਖੋਂ, ਅਤੇ 10ਵੀਂ ਤੋਂ ਬਾਅਦ ਕਿਤੇ ਭਰਤੀ ਆ ਗਈ। ਫਿਰ ਭਾਰਤੀ ਸੈਨਾ ਦੇ ਵਿੱਚ ਇਹ ਅੰਮ੍ਰਿਤਸਰ ਤੋਂ ਭਰਤੀ ਹੋ ਗਏ, ਰੰਗਰੂਟੀ ਕੀਤੀ, ਆਪਣੇ ਅਫਸਰਾਂ ਦਾ ਸਤਿਕਾਰ ਕਰਨਾ, ਡਿਊਟੀ ਵੀ ਕਰਨੀ, ਪਰ ਕਹਿੰਦੇ ਦੋਵੇਂ ਟਾਈਮ ਵੱਧ ਤੋਂ ਵੱਧ ਪਰਮਾਤਮਾ ਦਾ ਭਜਨ ਕਰਨਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਪਰਿਵਾਰ ਨੇ ਦੁੱਖ ਦਾ ਸਮਾਂ ਦੇਖਿਆ ਹੋਇਆ ਸੀ। ਅਸਲ ਵਿੱਚ ਨਾ ਮਹਾਰਾਜ ਦੀ ਬਾਣੀ 'ਚ ਲਿਖਿਆ ਦੁੱਖ ਦਾਰੂ ਸੁਖ ਰੋਗ ਪਾਇਆ। ਕਈ ਕਹਿੰਦੇ ਆ ਵੀ ਰੱਬ ਨਾਮ ਦੀ ਕੋਈ ਚੀਜ਼ ਨਹੀਂ, ਰੱਬ ਹੈ ਨਹੀਂ। ਅਸਲ ਵਿੱਚ ਉਹਨਾਂ 'ਤੇ ਕਿਤੇ ਉਹ ਸਮਾਂ ਆਇਆ ਹੀ ਨਹੀਂ, ਸਮਝ ਲਓ ਵੀ ਦੁੱਖ ਰੂਪੀ ਦਵਾਈ ਮਿਲੀ ਹੋਈ ਨਹੀਂ। ਜਦੋਂ ਆਪਦੇ 'ਤੇ ਬਿਪਤਾ ਆ ਜੇ, ਦੁੱਖ ਪੈ ਜੇ, ਉਦੋਂ ਪਤਾ ਲੱਗਦਾ ਵੀ ਰੱਬ ਕੀ ਚੀਜ਼ ਹੈ। ਆਖੋ ਸਤਨਾਮ ਵਾਹਿਗੁਰੂ। ਜ਼ਿਆਦਾਤਰ ਸੁੱਖਾਂ ਵੇਲੇ ਆਪਾਂ ਭੁੱਲ ਜਾਂਦੇ ਹਾਂ ਗੁਰੂ, ਜਿਹਦੇ 'ਤੇ ਕਬੀਲਦਾਰੀ ਨਹੀਂ ਪਈ, ਜ਼ਿੰਮੇਵਾਰੀ ਨਾ ਕੋਈ ਪਈ, ਉਹ ਨਹੀਂ ਗੁਰਮੁਖੋ ਯੋਗ ਬਣਦੇ ਹੁੰਦੇ। ਹੁਣ ਇਹਨਾਂ ਨੇ ਦੁੱਖ ਦਾ ਸਮਾਂ ਦੇਖਿਆ ਹੋਇਆ ਸੀ, ਤਾਂ ਉਸ ਵੇਲੇ ਕਹਿੰਦੇ ਅੰਮ੍ਰਿਤਸਰ ਤੋਂ ਭਰਤੀ ਹੋਏ, ਵੱਧ ਤੋਂ ਵੱਧ ਭਜਨ ਕਰਨਾ, ਆਪਣੀ ਡਿਊਟੀ ਵੀ ਇਮਾਨਦਾਰੀ ਨਾਲ ਕਰਨੀ। 30 ਜੂਨ 1965 ਨੂੰ 14ਵੀਂ ਰਾਜਪੂਤ ਰੈਜੀਮੈਂਟ ਦੇ ਵਿੱਚ ਇਹਨਾਂ ਨੂੰ ਤੈਨਾਤ ਕੀਤਾ ਗਿਆ। ਉਦੋਂ ਵੀ ਵਫਾਦਾਰੀ ਦੇ ਨਾਲ ਡਿਊਟੀ ਜਾਣਾ, ਵੱਡੇ ਅਫਸਰਾਂ ਦਾ ਸਤਿਕਾਰ ਕਰਨਾ। ਫਿਰ 1965 ਦੀ ਲੜਾਈ ਹੋਈ, 1965 ਦੇ ਵਿੱਚ ਪਾਕਿਸਤਾਨ ਔਰ ਭਾਰਤ ਦੀ ਫਿਰ ਜੰਗ ਲੜੀ ਗਈ ਗੁਰਮੁਖ। ਇਸ ਜੰਗ ਦੇ ਵਿੱਚ ਹਰਭਜਨ ਸਿੰਘ ਜੀ ਨੇ ਬੜੇ ਜੌਹਰ ਦਿਖਾਏ, ਬਹਾਦਰੀ ਨਾਲ ਲੜੇ। ਸੋ ਇਹਨਾਂ ਦੀ
ਇਮਾਨਦਾਰੀ ਨਾਲ ਡਿਊਟੀ ਦੇਖਦੇ ਹਾਂ, ਬਹਾਦਰੀ ਦੀ ਲੜਾਈ ਦੇਖਦਿਆਂ ਹੋਇਆਂ ਵੀ ਕੀਤਾ ਗਿਆ 18ਵੀਂ ਰਾਜਪੂਤ ਰੈਜੀਮੈਂਟ ਦੇ ਵਿੱਚ ਇਹਨਾਂ ਨੂੰ ਫਿਰ ਦੁਬਾਰਾ ਤਾਇਨਾਤ ਕੀਤਾ। ਕੁਛ ਕੁ ਸਮਾਂ ਫਿਰ ਲੰਘਿਆ, 1968 ਦੇ ਵਿੱਚ ਗੁਰਮੁਖ ਪਿਆਰਿਓ ਇਹ ਫਿਰ ਪੂਰਬੀ ਸਿੱਕਮ ਤੋਂ, ਪੂਰਬੀ ਸਿੱਕਮ ਬੋਰਡ ਵੱਜਦਾ, ਮਿਲਟਰੀ ਮੈਨ ਜਾਣਦੇ ਹੈ, ਇਲਾਕੇ ਦਾ ਨਾਂ ਹੈ, ਉੱਥੋਂ ਗੁਰਮੁਖ ਪਿਆਰਿਓ 4 ਅਕਤੂਬਰ 1968 ਨੂੰ ਘੋੜੇ ਔਰ ਖੱਚਰਾਂ 'ਤੇ ਆਪਣਾ ਸਮਾਨ ਲੱਦ ਕੇ ਜਾ ਰਹੇ ਸੀ। ਘੋੜੇ ਔਰ ਖੱਚਰਾਂ 'ਤੇ ਸਮਾਨ ਲੱਦ ਕੇ ਪੂਰਬੀ ਸਿੱਕਮ ਬੋਰਡ ਤੋਂ ਤੁਕਲਾ ਅਤੇ ਡੋਂਗਚੂਈ ਉੱਧਰ ਨੂੰ ਜਾ ਰਹੇ ਸੀ। ਪਰ ਜਾਂਦਿਆਂ ਜਾਂਦਿਆਂ ਕਹਿੰਦੇ ਹਰਭਜਨ ਸਿੰਘ ਜੀ ਦਾ ਪੈਰ ਤਿਲਕ ਗਿਆ। ਗੁਰਮੁਖ ਜਿਹੜੀ ਫੌਜੀ ਟੁਕੜੀ ਸੀ ਉਹਦੇ ਆਗੂ ਸੀ, ਉਸ ਵੇਲੇ ਨਿਗਰਾਨੀ ਕਰਦੇ ਜਾ ਰਹੇ ਸੀ, ਪਰ ਪੈਰ ਤਿਲਕ ਗਿਆ, ਨਦੀ ਦੇ ਵਿੱਚ ਡੂੰਘੇ ਜਾ ਡਿੱਗੇ। ਫੌਜ ਲੰਘ ਗਈ ਅੱਗੇ, ਇਹ ਸੀਗੇ ਪਿੱਛੇ ਕੁਛ ਬਰਫ ਬਹੁਤੀ, ਗੁਰਮੁਖੋਂ ਨਾਲਦਿਆਂ ਨੇ ਭਾਲ ਕੀਤੀ, ਪਰ ਹਰਭਜਨ ਸਿੰਘ ਜੀ ਦਾ ਸਰੀਰ ਨਾ ਲੱਭਾ। ਖੋ ਸਤਨਾਮ ਸ੍ਰੀ ਵਾਹਿਗੁਰੂ। ਪਹਿਲਾ ਦਿਨ ਲੰਘਿਆ, ਦੂਜਾ ਦਿਨ ਲੰਘਿਆ, ਤੀਜਾ ਦਿਨ ਆ ਗਿਆ ਗੁਰਮੁਖ। ਗਾਹਾਂ ਦੀ ਗਾਹਾਂ ਖਬਰਾਂ ਪਹੁੰਚ ਗਈਆਂ, ਅਫਸਰਾਂ ਨੇ ਭਾਲ ਕੀਤੀ, ਪਰ ਜਦੋਂ ਸਰੀਰ ਨਾ ਲੱਭਿਆ ਤੀਜੇ ਦਿਨ, ਫਿਰ ਇਹਨਾਂ ਦਾ ਇੱਕ ਮਿੱਤਰ ਸੀ ਪ੍ਰੀਤਮ ਸਿੰਘ, ਫੌਜ ਦੇ ਵਿੱਚ ਹੀ ਇਸੇ ਟੁਕੜੀ 'ਚ, ਉਹਨੂੰ ਕਹਿੰਦੇ ਸੁਪਨੇ ਵਿੱਚ ਆ ਕੇ ਦਰਸ਼ਨ ਦਿੱਤੇ, ਦੱਸਿਆ ਕਿ ਪ੍ਰੀਤਮ ਸਿੰਘ ਆ, ਜਦੋਂ ਆਪਣੀ ਫੌਜ ਦੀ ਟੁਕੜੀ ਆ ਰਹੀ ਸੀ ਮੇਰਾ ਪੈਰ ਤਿਲਕ ਗਿਆ, ਮੈਂ ਸੀ ਪਿੱਛੇ, ਮਗਰ ਕਿਸੇ ਨੇ ਖਿਆਲ ਨਹੀਂ ਕੀਤਾ, ਫਲਾਣੇ ਥਾਂ 'ਤੇ ਬਰਫ਼ ਦੇ ਵਿੱਚ ਦੱਬਿਆ ਪਿਆ ਮੇਰਾ ਸਰੀਰ। ਪ੍ਰੀਤਮ ਸਿੰਘ ਨੇ ਗੱਲ ਕੀਤੀ ਬਾਕੀ ਅਫਸਰਾਂ ਦੇ ਕੋਲ, ਪਹਿਲਾਂ ਤਾਂ ਕਿਸੇ ਨੇ ਯਕੀਨ ਨਾ ਕੀਤਾ, ਫਿਰ ਜਦੋਂ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਜਿੱਥੇ ਸੁਪਨੇ ਵਿੱਚ ਆ ਕੇ ਦੱਸਿਆ ਸੀ ਉੱਥੋਂ ਹਰਭਜਨ ਸਿੰਘ ਦਾ ਕਹਿੰਦੇ ਸਰੀਰ ਲੱਭ ਗਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਅਫਸਰਾਂ ਨੂੰ ਵੀ ਗੁਰਮੁਖ ਪਿਆਰਿਓ ਯਕੀਨ ਆ ਗਿਆ, ਅਫਸਰਾਂ ਨੂੰ ਵੀ ਯਕੀਨ ਆ ਗਿਆ, ਉਹਨਾਂ ਨੇ ਫਿਰ ਹਰਭਜਨ ਸਿੰਘ ਜੀ ਦਾ ਸਰੀਰ ਲੱਭ ਕੇ ਫੌਜੀ ਸਨਮਾਨਾਂ ਦੇ ਨਾਲ ਉਹਨਾਂ ਦਾ ਸੰਸਕਾਰ ਕੀਤਾ। ਪਰ ਜਿਹੜੀ ਆਤਮਾ ਸੀ ਨਾ, ਉਹਨੇ ਕਹਿੰਦੇ ਦਰਸ਼ਨ ਦੇ ਕੇ ਆਖਿਆ ਸੀ ਕਿ ਮੇਰਾ ਸਰੀਰ ਮਰਿਆ ਹੈ, ਮੇਰੀ ਆਤਮਾ ਨਹੀਂ ਮਰੀ। ਕੀ ਹੋਇਆ ਜੇ ਸਰੀਰ ਦੀ ਮੌਤ ਹੋ ਗਈ, ਮੈਂ ਹੁਣ ਵੀ ਆਪਣੀ ਡਿਊਟੀ ਨੂੰ ਵਫਾਦਾਰੀ ਨਾਲ ਕਰੂੰ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਗੇ ਸਾਧੂ ਸੰਤਾਂ ਤੋਂ ਸੁਣਦੇ ਹੁੰਦੇ ਕਿ ਜਿਹੜੀਆਂ ਪਵਿੱਤਰ ਆਤਮਾਵਾਂ ਹੁੰਦੀਆਂ ਨਾ, ਕਈ ਵਾਰੀ ਕਿਸੇ ਹਾਲਾਤਾਂ ਦੇ ਕਾਰਨ ਉਹਨਾਂ ਦੇ ਸਰੀਰ ਖਤਮ ਹੋ ਜਾਂਦੇ ਸੀ, ਪਰ ਆਤਮਾ ਦੀ ਫਿਰ ਆਪਣੀ ਮਰਜ਼ੀ ਹੁੰਦੀ ਸੀ, ਉਹ ਸੱਚਖੰਡ ਵੀ ਰਹਿ ਸਕਦੀ ਸੀ ਅਤੇ ਸੰਸਾਰ ਵਿੱਚ ਆ ਕੇ ਦੁਬਾਰਾ ਜਨਮ ਵੀ ਲੈ ਸਕਦੀ ਸੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਤਾਂ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ, ਮਰਦਾ ਤਾਂ ਆਪਣਾ ਵੀ ਸਰੀਰ ਹੀ ਹੈ, ਪੰਜੇ ਤੱਤ ਅੱਡੋ ਅੱਡੀ ਖਿਲਰ ਜਾਂਦੇ ਹੈ, ਆਤਮਾ ਤਾਂ ਮਰਦੀ ਨਹੀਂ ਨਾ। ਆਤਮਾ ਦਾ ਤਾਂ ਕੰਮ ਹੈ ਇੱਕ ਸਰੀਰ ਰੂਪੀ ਪਿੰਜਰੇ 'ਚੋਂ ਨਿਕਲੀ ਦੂਜੇ 'ਚ ਪ੍ਰਵੇਸ਼ ਕਰ ਗਈ, ਅਤੇ ਲੇਖਾ ਜੋਖਾ ਵੀ ਆਤਮਾ ਨੂੰ ਹੀ ਦੇਣਾ ਪੈਂਦਾ ਹੈ। ਅਤੇ ਜਿਹਦਾ ਜ਼ਿਕਰ ਕਰ ਰਹੇ ਹਾਂ ਹਰਭਜਨ ਸਿੰਘ ਜੀ, ਪਵਿੱਤਰ ਆਤਮਾ ਸੀ, ਸਰੀਰ ਦੀ ਮੌਤ ਹੋ ਗਈ, ਸੰਸਕਾਰ ਹੋ ਗਿਆ,
ਫਿਰ ਵੀ ਕਹਿੰਦੇ ਆਤਮਾ ਇਹਨਾਂ ਦੀ ਡਿਊਟੀ ਦਿੰਦੀ ਰਹੀ। ਹੁਣ ਜਿਹੜੀ ਫੌਜ ਹੈ ਇਹਨਾਂ ਨੇ ਹਰ ਕੰਮ ਬੜੀ ਸੋਚ ਸਮਝ ਨਾਲ ਕਰਨਾ ਹੁੰਦਾ। ਡਿਊਟੀ ਦੇ ਦੌਰਾਨ ਜੇ ਕੋਈ ਅਫਸਰ ਕੁਤਾਹੀ ਕਰਦਾ, ਸਿਪਾਹੀ ਕੋਈ ਕੁਤਾਹੀ ਕਰਦਾ, ਸੁਣਦਾ ਜਾਂ ਆਲਸ ਪੈਂਦੀ ਤਾਂ ਇੱਥੋਂ ਤੱਕ ਵੀ ਦੱਸਿਆ ਕਹਿੰਦੇ ਹਰਭਜਨ ਸਿੰਘ ਜੀ ਦੀ ਆਤਮਾ ਉਹਨਾਂ ਨੂੰ ਜਾਗਰਤ ਕਰਦੀ। ਖੜਕਾ ਹੁੰਦਾ ਜੇ ਨਾ ਹੀ ਕੋਈ ਖਿਆਲ ਕਰਦਾ ਫਿਰ ਕਈਆਂ ਨੂੰ ਚਪੇੜਾਂ ਵੀ ਵੱਜਦੀਆਂ। ਚੀਨ ਦਾ ਬਾਰਡਰ ਉੱਥੇ ਨੇੜੇ ਹੈ, ਚੀਨ ਦੀ ਫੌਜ ਵੱਲੋਂ ਕਈ ਵਾਰੀ ਸ਼ਿਕਾਇਤ ਆਈ ਸੀ ਲਿਖਤੀ ਰੂਪ ਚ ਕਿ ਤੁਹਾਡੀ ਫੌਜ ਦਾ ਕੋਈ ਬੰਦਾ ਚਿੱਟੇ ਘੋੜੇ ਤੇ ਆ ਕੇ ਸਾਡੇ ਵਾਲੀ ਸਾਈਡ ਆਉਂਦਾ। ਜਦੋਂ ਕਿਤੇ ਫਲੈਗ ਮੀਟਿੰਗ ਹੁੰਦੀ ਉਦੋਂ ਵੀ ਹਰਭਜਨ ਸਿੰਘ ਦੀ ਫਿਰ ਬਕਾਇਦਾ ਮੀਟਿੰਗ ਵਿੱਚ ਕੁਰਸੀ ਲੱਗਦੀ, ਗੁਰਮੁਖ ਕੁਰਸੀ ਲੱਗਦੀ ਸੀ। ਹੁਣ ਪੜ੍ਹੀ ਲਿਖੀ ਫੌਜ ਇਹ ਅੰਧ ਵਿਸ਼ਵਾਸ 'ਚ ਤਾਂ ਪੈ ਨਹੀਂ ਸੀ ਸਕਦੀ, ਉਹਨੂੰ ਮੰਨਣਾ ਪਤਾ ਕਿਉਂ ਪਿਆ। ਹਰਭਜਨ ਸਿੰਘ ਜੀ ਨੂੰ ਜਦੋਂ ਉਹਦਾ ਸਮਾਂ ਹੁੰਦਾ ਉਸ ਸਮੇਂ ਜੇ ਕੋਈ ਚੀਨੀ ਫੌਜ ਵੱਲੋਂ ਕੋਈ ਵੀ ਹਮਲਾ ਕਰਨ ਦੀ ਬਿਉਂਤ ਹੁੰਦੀ ਜਾਂ ਕੋਈ ਮੀਟਿੰਗ ਹੁੰਦੀ ਤਾਂ ਹਰਭਜਨ ਸਿੰਘ ਜੀ ਵੱਲੋਂ ਭਾਰਤੀ ਫੌਜ ਨੂੰ ਸੁਚੇਤ ਕੀਤਾ ਜਾਂਦਾ ਸੀ ਪਹਿਲਾਂ। ਇੱਥੋਂ ਤੱਕ ਗੁਰਮੁਖ ਪਿਆਰਿਓ ਕੋਈ ਵੀ ਗੱਲ ਹੋਣੀ ਹੁੰਦੀ ਉਹ ਭਾਰਤੀ ਫੌਜ ਨੂੰ ਪਹਿਲਾਂ ਸੁਪਨੇ ਵਿੱਚ ਆ ਕੇ ਦੱਸ ਦਿੰਦੇ ਸੀ ਵੀ ਆਹ ਕੰਮ ਹੋਊਗਾ, ਪਹਿਲਾਂ ਆਪਣਾ ਬਚਾਅ ਕਰ ਲਓ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਜੋ ਦੱਸਿਆ ਜਾਂਦਾ ਉਹ ਹੁੰਦਾ ਸੀ। ਫਿਰ ਫੌਜ ਵੱਲੋਂ ਬਕਾਇਦਾ ਉਹਨਾਂ ਨੂੰ ਗੁਰਮੁਖੋ 15 ਸਤੰਬਰ ਤੋਂ 15 ਨਵੰਬਰ ਤੱਕ 2 ਮਹੀਨਿਆਂ ਦੀ ਛੁੱਟੀ ਭੇਜਿਆ ਜਾਂਦਾ। ਬਕਾਇਦਾ ਰੇਲਵੇ ਦੀ ਟਿਕਟ ਲਈ ਜਾਂਦੀ, ਸੀਟ ਵੀ ਉਸੇ ਤਰ੍ਹਾਂ। ਉਹਨਾਂ ਦੀ ਤਨਖਾਹ ਫਿਰ ਉਹਨਾਂ ਦੇ ਪਰਿਵਾਰ ਨੂੰ, ਮਾਤਾ ਜੀ ਨੂੰ ਦਿੱਤੀ ਜਾਣ ਲੱਗੀ, ਸਾਰਾ ਸਨਮਾਨ ਉਵੇਂ। ਅਤੇ ਡਿਊਟੀ ਦੇ ਦੌਰਾਨ ਉਹਨਾਂ ਨੂੰ ਫੌਜ ਦੀ ਵਰਦੀ, ਫੌਜ ਦੇ ਬੂਟ ਦਿੱਤੇ ਜਾਂਦੇ, ਬਿਸਤਰਾ ਲਾਇਆ ਜਾਂਦਾ। ਜਦੋਂ ਆਉਣ ਡਿਊਟੀ ਦਾ ਟਾਈਮ ਹੁੰਦਾ ਨਾ ਉਦੋਂ ਗੁਰਮੁਖ ਪਿਆਰਿਓ ਕਹਿੰਦੇ ਬਿਸਤਰਾ ਇਕੱਠਾ ਕੀਤਾ ਮਿਲਦਾ ਸੀ, ਇਕੱਠਾ ਕੀਤਾ। ਅਤੇ ਜਿਹੜੇ ਬੂਟ ਸੀ ਧਰੇ ਤਾਂ ਸਾਫ਼ ਸੁਥਰੇ ਕਰਕੇ ਜਾਂਦੇ, ਪਰ ਜਦੋਂ ਡਿਊਟੀ ਖਤਮ ਹੁੰਦੀ ਬੂਟ ਵੀ ਮਿੱਟੀ ਚਿੱਕੜ ਨਾਲ ਲਿਬੜੇ ਮਿਲਦੇ ਸੀ। ਹੁਣ ਜਦੋਂ ਇੱਦਾਂ ਦਾ ਪ੍ਰਤੱਖ ਸਭ ਕੁਛ ਦੇਖਿਆ ਤਾਂ ਫੌਜ ਨੂੰ ਫਿਰ ਮੰਨਣਾ ਪਿਆ, ਆਖੋ ਸਤਨਾਮ। ਤਾਂ ਗੈਂਗਟੋਕ ਜਲੇਪਾ ਨਾਥੁਲਾ ਦਰੇ ਚੋਂ ਚੌਕਿਆ ਚੋਂ 13,000 ਫੁੱਟ ਉੱਚੀ ਜਗ੍ਹਾ ਦੇ ਉੱਤੇ ਪਹਿਲਾਂ ਹਰਭਜਨ ਸਿੰਘ ਸ਼ਹੀਦ ਦੀ ਸਮਾਧੀ ਬਣਾਈ ਸੀ, ਹੁਣ ਉੱਥੇ ਮੰਦਰ ਬਣਿਆ ਉਹਨਾਂ ਦੀ ਯਾਦ ਵਿੱਚ, ਧਰਮ ਸਥਾਨ ਬਣਿਆ, ਉਹਨਾਂ ਦੀ ਵੀ ਪੂਜਾ ਹੁੰਦੀ ਹੈ ਗੁਰਮੁਖੋ। ਇਹ ਦੇਖ ਲਓ ਹੁਣ ਦੀ ਹੋਈ ਗੱਲ ਹੈ, ਕੋਈ ਬਹੁਤੀ ਪੁਰਾਣੀ ਨਹੀਂ ਹੈ। ਮੇਰੇ ਕਹਿਣ ਦਾ ਭਾਵ ਫੌਜ ਦੇ ਵਿੱਚ ਪਵਿੱਤਰ ਰੂਹਾਂ ਐਸੀਆਂ ਵੀ ਹੋਈਆਂ ਜਿਨ੍ਹਾਂ ਨੇ ਮਰਨ ਤੋਂ ਬਾਅਦ ਵੀ ਆਪਣੀਆਂ ਡਿਊਟੀਆਂ ਕੀਤੀਆਂ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੋ ਆਪਾਂ ਤਾਂ ਜੇ ਇਹ ਕਹਿ ਦਈਏ ਵੀ ਜਿਹੜੇ ਆਪਾਂ ਮੌਜਾਂ ਕਰਦੇ ਹਾਂ ਇਹ ਤਾਂ ਹੀ ਹੈ, ਫੌਜੀ ਸਾਡੀ ਰਾਖੀ ਕਰਦੇ ਨੇ ਸਰਹੱਦਾਂ ਦੇ ਉੱਤੇ। ਕੋਈ ਤਿੱਥ ਤਿਉਹਾਰ ਹੁੰਦਾ, ਦੀਵਾਲੀ ਆ ਗਈ, ਲੋਹੜੀ ਆ ਗਈ, ਆਪਾਂ ਤਾਂ ਨਵੇਂ ਨਵੇਂ ਕੱਪੜੇ ਪਾ ਕੇ ਮੌਜਾਂ ਨਾਲ ਬੱਚਿਆਂ 'ਚ ਬੈਠੇ ਹੁੰਦੇ ਹਾਂ। ਇਹਨਾਂ ਦਾ ਵੀ ਇੱਕ ਪਰਿਵਾਰ ਹੁੰਦਾ ਹੈ, ਜਿਹੜੇ ਸਰਹੱਦਾਂ 'ਤੇ ਗੋਲੀਆਂ ਚੱਲਦੀਆਂ ਹੁੰਦੀਆਂ ਸਾਡੀ ਰਾਖੀ ਕਰਦੇ ਨੇ ਗੁਰਮੁਖ ਪਿਆਰਿਓ। ਸੋ ਆਪਾਂ ਨੂੰ ਇਹਨਾਂ ਦਾ ਮਾਨ ਸਨਮਾਨ ਜ਼ਰੂਰ ਕਰਨਾ ਚਾਹੀਦਾ, ਸਤਿਕਾਰ ਕਰਨਾ ਚਾਹੀਦਾ। ਇਹ ਅੱਜ ਬੇਨਤੀਆਂ ਤਾਂ ਕੀਤੀਆਂ
ਕਿਉਂਕਿ ਮਿਲਟਰੀ ਮੈਨ ਸਰਦਾਰ ਸੋਹਣ ਸਿੰਘ ਜੀ ਵੀਰ ਚੱਕਰ ਵਿਜੇਤਾ ਇਹਨਾਂ ਦੀ ਆਪਾਂ ਅੰਤਮ ਅਰਦਾਸ ਵਿੱਚ ਸ਼ਾਮਿਲ ਹੋਣ ਆਏ ਹਾਂ। ਸੋ ਭਾਵੇਂ ਕਿ ਸਿੱਖ ਧਰਮ ਦਾ ਅਸੂਲ ਹੈ ਅਰਦਾਸ ਕੀਤੀ ਜਾਂਦੀ ਹੈ ਸੱਚੇ ਪਾਤਸ਼ਾਹ ਵਿਛੜੀ ਹੋਈ ਜੀਵ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣਾ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ, ਇਹਦਾ ਭਾਵ ਇਹ ਹੈ ਵੀ ਜਿੱਥੇ ਵੀ ਰੱਖੀ ਮਾਲਕਾ ਆਪਣੇ ਚਰਨਾਂ 'ਚ ਰੱਖੀ, ਕਿਉਂਕਿ ਜਿਹੜੀ ਜੀਵਨ ਦੀ ਰੇਖਾ ਹੈ ਇਹ ਸਾਡੇ ਕੀਤੇ ਕਰਮਾਂ ਦੇ ਹਿਸਾਬ ਨਾਲ ਅੱਗੇ ਚੱਲਦੀ ਹੈ। ਅਰਦਾਸ ਵੀ ਠੀਕ ਹੈ ਕਿ ਜਿੱਥੇ ਵੀ ਰੱਖੀ ਆਪਣੇ ਚਰਨਾਂ 'ਚ ਰੱਖੀ, ਪਰ ਗੁਰਮੁਖ ਪਿਆਰਿਓ ਇਹੋ ਜਿਹੇ ਪਵਿੱਤਰ ਇਨਸਾਨ ਜਿਹੜੇ ਸਾਡੇ ਨਗਰਾਂ ਦਾ ਸਾਡੇ ਇਲਾਕੇ ਦਾ ਨਾਮ ਉੱਚਾ ਕਰਨ, ਇਹੋ ਜਿਹਾਂ ਦੀ ਹੁਣ ਲੋੜ ਹੈ ਸਮਾਜ ਨੂੰ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੋ ਜਿਹੜੀ ਬੇਨਤੀ ਅੱਜ ਸ਼ੁਰੂ ਹੋਈ ਸੀ, ਹਰ ਜਨ ਐਸਾ ਚਾਹੀ ਹੈ ਜੈਸਾ ਹਰ ਹੀ ਹੋਏ, ਆਪਾਂ ਵੀ ਇਨਸਾਨ ਹਾਂ, ਕਈ ਇਹੋ ਜਿਹੇ ਕਰਮ ਕਰਦੇ ਆ ਨਾ ਤਾਂ ਮਾਪੇ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਰਹਿੰਦੇ ਆ, ਨਗਰਾਂ ਦੇ ਨਾਮ 'ਤੇ ਕਲੰਕ ਲਾ ਦਿੰਦੇ ਆ, ਕੋਈ ਨਸ਼ੇ ਵੇਚਦਾ, ਕੋਈ ਨਸ਼ੇ ਕਰਦਾ, ਕੋਈ ਚੋਰੀਆਂ ਲੁੱਟਾਂ ਖੋਹਾਂ ਕਰਦਾ, ਹੋਰ ਬੜੀਆਂ ਬਦਫੈਲੀਆਂ ਨੇ ਸਮਾਜ ਵਿੱਚ। ਇਹਨਾਂ ਕੰਮਾਂ ਤੋਂ ਹਟੋ ਭਾਈ, ਚੰਗੇ ਕਰਮ ਕਰੋ ਜਿਹਦੇ ਕਰਕੇ ਸਾਡੇ ਸਮਾਜ ਦਾ, ਸਾਡੇ ਨਗਰ ਦਾ, ਸਾਡੇ ਧਰਮ ਦਾ ਨਾਮ ਉੱਚਾ ਹੋਵੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਰੋ ਕਰਮ ਐਸੇ ਕਰੇ ਯਾਦ ਦੁਨੀਆ, ਤੁਹਾਡੇ ਲਈ ਕਰੇ ਫਰਿਆਦ ਦੁਨੀਆ। ਜਿਹੜਾ ਡਿੱਗੇ ਨੂੰ ਉਠਾਵੇ, ਰੋਂਦੇ ਨੂੰ ਬਰਾਵੇ, ਭੁੱਖੇ ਨੂੰ ਰਜਾਵੇ, ਭੁੱਲਿਆਂ ਨੂੰ ਸਿੱਧੇ ਰਾਹ ਪਾਉਣ ਲੱਗ ਜੇ, ਉਹੀ ਹੈ ਇਨਸਾਨ, ਉਹੀ ਹੈ ਦੇਵਤਾ, ਜਿਹੜਾ ਗੈਰਾਂ ਨੂੰ ਵੀ ਆਪਣੇ ਬਣਾਉਣ ਲੱਗ ਜੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੋ ਇਹ ਸਾਰੀ ਵਿਚਾਰਧਾਰਾ ਸਾਡੇ ਗੁਰੂਆਂ ਦੇ, ਭਗਤਾਂ ਦੇ, ਦੇਸ਼ ਭਗਤਾਂ ਦੇ ਜੀਵਨ ਵਿੱਚੋਂ ਮਿਲਦੀ ਹੈ, ਤਾਂ ਹੀ ਅੱਜ ਉਹਨਾਂ ਦਾ ਸਤਿਕਾਰ ਹੈ ਭਾਈ। ਸੋ ਆਪਾਂ ਵੀ ਜਿੱਥੇ ਸੋਹਣ ਸਿੰਘ ਦੀ ਨਿਮਿੱਤ ਅਰਦਾਸ ਕਰਨੀ ਹੈ, ਉੱਥੇ ਨਾਲ ਨਾਲ ਆਪੋ ਆਪਣਾ ਵੀ ਮਨ ਬਣਾਓ, ਚੰਗੇ ਕੰਮ ਕਰੋ, ਬਾਣੀ ਬਾਣੀ ਦੇ ਧਾਰਨੀ ਹੋਵੋ, ਨਸ਼ੇ ਪੱਤੇ ਛੱਡ ਕੇ ਸਮਾਜ ਭਲਾਈ ਦੇ ਕੰਮਾਂ ਵੱਲ ਵਧੋ, ਜੋ ਵੀ ਪਰਮਾਤਮਾ ਨੇ ਗੁਣ ਦਿੱਤਾ ਹੈ ਇਹਦੀ ਕਦਰ ਕਰੀਏ, ਇਮਾਨਦਾਰੀ ਦੇ ਨਾਲ ਸੰਸਾਰ ਦੇ ਭਲੇ ਦੀ ਬਿਰਤੀ ਰੱਖ ਕੇ ਆਪੋ ਆਪਣਾ ਕਰਮ ਕਰੋ, ਤੁਹਾਡਾ ਜਿਹੜਾ ਧੰਦਾ ਹੈ ਇਹ ਵੀ ਭਾਈ ਧਰਮ ਹੋਵੇ। ਆਖੋ ਸਤਨਾਮ ਵਾਹਿਗੁਰੂ। ਫਿਰ ਹੀ ਫਾਇਦਾ ਇਸ ਸੰਸਾਰ ਵਿੱਚ ਆਉਣ ਦਾ, ਨਹੀਂ ਤਾਂ ਬੜੀ ਦੁਨੀਆ ਆ ਰਹੀ ਹੈ, ਬੜੀ ਜਾ ਰਹੀ ਹੈ, ਪੁੱਛਦਾ ਇੱਥੇ ਕੋਈ ਨਹੀਂ ਭਾਈ। ਅਤੇ ਜਿਹੜੇ ਧਰਮ ਕਮਾ ਗਏ, ਚੰਗੇ ਕੰਮ ਕਰ ਗਏ, ਉਹਨਾਂ ਨੂੰ ਸਿਰ ਝੁਕਦਾ ਹੈ, ਉਹਨਾਂ ਦੇ ਦਰਸ਼ਨ ਵੀ ਦੁਨੀਆ ਕਰਨੇ ਚਾਹੁੰਦੀ ਹੈ। ਸੋ ਇਸ ਕਰਕੇ ਚੰਗੇ ਪਾਸੇ ਆਪਾਂ ਤੁਰਨਾ। ਲਓ ਸਮਾਂ ਹੁਣ ਮੈਨੂੰ ਇਜਾਜ਼ਤ ਨਹੀਂ ਦਿੰਦਾ,